watching Expert at our podcast, an exclusive leadership series by Punjabi Chamber of Commerce. Our guest speaker for the day is Simerjeet Singh. You can call him by his nickname, that's Simmer, the one who must have motivated you at some point in your life. Before we get started with the conversation, I would like to tell you more about him. Simmer is a dynamic motivational speaker and performance coach who has fueled positive changes for international audiences, both from students to business leaders. Born in small border town in Punjab, India, Simerjeet's story is one of the sheer willpower and determination to overcome all obstacles and reach his goals. He believes no dream is too big, no place is too small, and no time is better than now. Such a beautiful thought. Truly an honor to host you here today. बहुत बहुत स्वागत है ਤੁਹਾਡਾ ਸਿਮਰਜੀਤ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕੁਮ, ਜੈ ਹਿੰਦ। ਵਰਿੰਦਰ ਜੀ ਬਹੁਤ ਬਹੁਤ ਧੰਨਵਾਦ, ਐਂਡ ਆਈ ਮਸਟ ਕੰਗ੍ਰੈਚੁਲੇਟ ਯੂ ਐਂਡ ਦੀ ਬ੍ਰੇਨਸ ਬਿਹਾਈਂਡ ਦਿਸ ਇਨੀਸ਼ੀਏਟਿਵ ਟੂ ਬ੍ਰਿੰਗ ਟੂਗੈਦਰ ਦੀ ਕਮਿਊਨਿਟੀ ਫॉर ਅਸੀਂ ਪੰਜਾਬੀ ਕਮਿਊਨਿਟੀ ਸੈਲੀਬ੍ਰੇਸ਼ਨ ਲਈ ਅਸੀਂ ਬੜੇ ਇਕੱਠੇ ਹੁੰਦੇ ਹਾਂ, ਅਸੀਂ ਇੰਜੋਏ ਕਰਨ ਲਈ ਬਹੁਤ ਇਕੱਠੇ ਹੁੰਦੇ ਹਾਂ, ਬਟ ਇਹ ਲਰਨਿੰਗ ਇਨੀਸ਼ੀਏਟਿਵ ਜਿਹੜਾ ਤੁਸੀਂ ਸਟਾਰਟ ਕੀਤਾ, I think hats off to you and your team and the founders and the vision behind it. Much needed at this point of time. तो मेरे लिए बहुत खुशी दी गल आज के इस गलबात में शामिल हो रहे हैं थोड़े ना। बहुत सोने शब्द किते बोले तुसी। Thank you so very much. It's a pleasure coming from you, hearing these things from you. So सिमर, मेरा पहला क्वेश्चन ये होगा, बहुत सारे लोगों ने ਤੁਹਾਨੂੰ ਪੁੱਛਿਆ ਹੋਵੇਗਾ ਤੁਹਾਡੀ ਜਰਨੀ ਬਾਰੇ, ਤੁਹਾਡੇ ਪ੍ਰੋਫੈਸ਼ਨ ਬਾਰੇ, पर आज मेरा सवाल वो नहीं है। मेरा सवाल ये है कि एक सैटल्ड जॉब, एक सैटल्ड करियर ਨੂੰ ਛੱਡ ਕੇ ਇੱਕ ਰਿਸਕ ਟੇਕਿੰਗ ਜਰਨੀ ਤੁਸੀਂ ਸਟਾਰਟ ਕੀਤੀ ਰਾਈਟ ਫਰਮ ਸਕ੍ਰੈਚ। तो ਕਿਵੇਂ ਇਹ ਥਾਟ ਕਿੱਦਾਂ ਆਇਆ ਤੇ ਕਿੱਦਾਂ ਦੀ ਜਰਨੀ ਇਹ ਰਹੀ ਤੁਹਾਡੀ? ਮੇਰਾ ਮੰਨਣਾ ਜੇ ਇਨਸਾਨ ਨੇ ਜ਼ਿੰਦਗੀ 'ਚ ਰਿਸਕ ਨਹੀਂ ਲਿਆ ਤੇ ਫਿਰ ਜ਼ਿੰਦਗੀ ਅਸੀਂ ਚੰਗੇ ਢੰਗ ਨਾਲ ਪ੍ਰੋਪਰਲੀ ਸਪੈਂਡ ਨਹੀਂ ਕੀਤੀ ਅਸੀਂ ਲਾਈਫ। ਫਿਰ ਅਸੀਂ ਉਹ ਕਹਿੰਦੇ ਨਾ ਕਿ ਮਤਲਬ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਰਾਈਟ। ਅਤੇ ਜ਼ਿੰਦਗੀ ਤਾਂ ਇੱਕ ਇੱਦਾਂ ਦੀ ਇੱਕ ਮਤਲਬ ਮੰਨ ਲਓ ਜੇ ਇੱਕ ਬੈਂਕ ਅਕਾਊਂਟ ਹੋਏ ਕਿਸੇ ਪਰਸਨ ਕੋਲ ਅਤੇ ਉਹਦੇ 'ਚ ਕੋਈ ਲਿਮਿਟਿਡ ਪੂੰਜੀ ਹੋਏ, ਲਿਮਿਟਿਡ ਅਮਾਊਂਟ ਆਫ ਮਨੀ ਹੋਏ ਅਤੇ ਹਰ ਰੋਜ਼ ਉਹਦੇ 'ਚੋਂ ₹1 ਘੱਟ ਜਾਣਾ, ਅਤੇ ਉਹ ਅਸੀਂ ਚਾਹੀਏ ਜਾਂ ਨਾ ਚਾਹੀਏ, ਸਾਡੀ ਜ਼ਿੰਦਗੀ ਵੀ ਉੱਦਾਂ ਹੀ ਹੈ। ਅਸੀਂ ਲਿਮਿਟਿਡ ਪੂੰਜੀ ਲੈ ਕੇ ਆਏ ਇੱਥੇ, ਲਿਮਿਟਿਡ ਕੈਪੀਟਲ ਲੈ ਕੇ ਆਏ, ਲਿਮਿਟਿਡ ਅਮਾਊਂਟ ਆਫ ਮਨੀ ਲੈ ਕੇ ਆਏ। ਉਹ ਸਾਡੇ ਦਿਨ ਨੇ, ਇਜ਼ ਨਾਟ ਦ ਮਨੀ ਇਨ ਦ ਬੈਂਕ, ਇਟਸ ਅ ਨੰਬਰ ਆਫ ਡੇਜ਼ ਵੀ ਹੈਵ ਹੇਅਰ। ਅਤੇ ਉਹ ਸਾਰੇ ਦਿਨ ਵੀ ਨਹੀਂ, ਦ ਨੰਬਰ ਆਫ ਡੇਜ਼ ਫੁੱਲ ਆਫ ਐਨਰਜੀ, ਯੂਥ ਐਂਡ ਵਾਈਟੈਲਿਟੀ, ਜਦੋਂ ਅਸੀਂ ਕੁਝ ਕਰ ਸਕਦੇ ਹਾਂ ਤਾਂ ਉਹਨਾਂ ਦਿਨਾਂ ਨੂੰ ਸਾਨੂੰ ਉਹਨਾਂ ਦਿਨਾਂ 'ਚ ਰਿਸਕ ਲੈਣਾ ਚਾਹੀਦਾ। ਆਈ ਥਿੰਕ ਲਾਈਫ 'ਚ ਜੋ ਕਰਨ ਨੂੰ ਦਿਲ ਕਰੇ, ਦਿਲ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਠੀਕ ਹੈ, ਕੁਛ ਸਮੇਂ ਮੈਂ ਸਮਝਦਾ ਹਰ ਪਰਸਨ ਦੀਆਂ ਮਜਬੂਰੀਆਂ ਵੀ ਹੁੰਦੀਆਂ ਨੇ। ਵੀ ਹੈਵ ਟੂ ਲੁੱਕ ਆਫਟਰ ਆਵਰ ਫੈਮਿਲੀ, ਵੀ ਹੈਵ ਟੂ ਮੀਟ ਫਾਈਨੈਂਸ਼ੀਅਲ ਓਬਲੀਗੇਸ਼ਨਸ, ਹੋਰ ਕਿੰਨੀਆਂ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਸਾਨੂੰ ਨਜ਼ਰ 'ਚ ਰੱਖਣੀਆਂ ਪੈਂਦੀਆਂ। ਪਰ ਜਦੋਂ ਤੁਹਾਨੂੰ ਮੌਕਾ ਮਿਲੇ, ਜਦੋਂ ਤੁਹਾਨੂੰ ਲਿਬਰਟੀ ਮਿਲੇ, ਮੇਰਾ ਸਾਰੇ ਦਰਸ਼ਕਾਂ ਨੂੰ ਵੀ ਇਹੀ ਮੈਸੇਜ ਹੈ ਅਤੇ ਮੈਂ ਆਪਣੀ ਲਾਈਫ ਸਟੋਰੀ ਵੀ ਬਰੀਫ 'ਚ ਤੁਹਾਡੇ ਨਾਲ ਸ਼ੇਅਰ ਕਰਾਂਗਾ ਵਰਿੰਦਰ ਜੀ, ਕਿ ਜਦੋਂ ਮੌਕਾ ਮਿਲੇ ਦਿਲ ਦੀ ਆਵਾਜ਼ ਜ਼ਰੂਰ ਸੁਣੋ। ਜੋ ਰਿਸਕ ਲੈਣ ਨੂੰ ਮਨ ਕਹਿੰਦਾ ਪਰ ਤੁਹਾਨੂੰ ਸਰਟਨ ਨਹੀਂ ਹੈ, ਉਹ ਜ਼ਰੂਰ ਲਓ। ਕਿਉਂਕਿ ਜਿਸ ਰਸਤੇ 'ਤੇ ਤੁਸੀਂ ਹੋ, ਜਿਹਨੂੰ ਤੁਸੀਂ ਸੇਫ ਐਂਡ ਸਿਕਿਉਰ ਸਮਝ ਰਹੇ ਹੋ, ਤੁਸੀਂ ਸ਼ਬਦ ਯੂਜ਼ ਕੀਤੇ ਸੇਫ ਐਂਡ ਸਿਕਿਉਰ ਜੋਬ ਨੂੰ ਛੱਡਣਾ। ਅੱਜ ਕੱਲ੍ਹ ਕੋਈ ਵੀ ਕਰੀਅਰ ਸੇਫ ਐਂਡ ਸਿਕਿਉਰ ਨਹੀਂ ਹੈ, ਕੋਈ ਵੀ ਜੋਬ ਸੇਫ ਐਂਡ ਸਿਕਿਉਰ ਨਹੀਂ ਹੈ। ਮੇਰਾ ਸਵਾਲ ਇਹ ਹੈ ਕਿ ਜਿਸ ਚੀਜ਼ ਨੂੰ ਅਸੀਂ ਸੇਫ ਐਂਡ ਸਿਕਿਉਰ ਸਮਝਦੇ ਹਾਂ, ਉਹਦੀ ਕੀ ਗਰੰਟੀ ਹੈ ਕਿ ਅੱਜ ਤੋਂ 5 ਸਾਲ ਬਾਅਦ ਉਹਦੇ 'ਚ ਕੋਈ ਮੇਜਰ ਟੈਕਨੋਲੋਜੀਕਲ ਡਿਸਰਪਸ਼ਨ ਹੋਏਗੀ, ਕੁਛ ਹੋਰ ਹੋ ਸਕਦਾ, ਕੁਛ ਹੋਰ ਚੇਂਜਸ ਆ ਸਕਦੀਆਂ, ਐਂਡ ਯੂ ਮਾਈਟ ਲੂਜ਼ ਦੈਟ ਜੋਬ। ਪੈਂਡੇਮਿਕ ਵਾਜ਼ ਐਨ ਐਗਜ਼ਾਮਪਲ। ਯੂ ਮਾਈਟ ਲੂਜ਼ ਦੈਟ ਜੋਬ, ਯੂ ਮਾਈਟ ਲੂਜ਼ ਦੈਟ ਕੈਰੀਅਰ। ਅਤੇ ਉਹ ਸੇਫਟੀ ਕਿੱਥੇ ਗਈ ਫਿਰ, ਰਾਈਟ। ਤਾਂ ਸੇਫਟੀ ਦਾ ਕੌਨਸੈਪਟ ਹੀ ਜਿਹੜਾ ਇੱਕ ਅਸੀਂ ਇਹਨੂੰ ਚੈਲੰਜ ਕਰਨਾ, ਸੇਫਟੀ ਦੇ ਕੌਨਸੈਪਟ ਨੂੰ ਹੀ ਚੈਲੰਜ ਕਰਨਾ। ਅਤੇ ਮੁਸ਼ਕਿਲਾਂ ਜ਼ਰੂਰ ਹੁੰਦੀਆਂ ਨੇ, ਹਮੇਸ਼ਾ ਪ੍ਰੋਬਲਮਸ ਆਉਂਦੀਆਂ ਨੇ। ਇੱਕ ਬੜੇ ਮਸ਼ਹੂਰ ਸ਼ਾਇਰ ਨੇ ਬਾਬਾ ਨਜ਼ਮੀ ਦੀ, ਅਤੇ ਉਹ ਲਹਿੰਦੇ ਪੰਜਾਬ ਦੇ, ਅਤੇ ਉਹਨਾਂ ਦੀਆਂ ਕੁਛ ਚੰਦ ਪੰਕਤੀਆਂ ਇੱਦਾਂ ਨੇ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਕਿ ਮੰਜ਼ਿਲ ਦੇ ਮੱਥੇ 'ਤੇ ਤਖਤੀ ਲੱਗਦੀ ਉਹਨਾਂ ਦੀ, ਮੰਜ਼ਿਲ ਦੇ ਮੱਥੇ 'ਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਘਰੋਂ ਬਣਾ ਕੇ ਟੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਮੈਂ ਥੋੜ੍ਹਾ ਜਿਹਾ ਟਰਾਂਸਲੇਟ ਕਰ ਦਿੰਦਾ ਸੋ ਫੋਕਸ ਹੂ ਮਾਈਟ ਨਾਟ ਬੀ ਫੈਮਿਲੀਅਰ ਵਿਦ ਦਿਸ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਮੁਕੱਦਰ ਨਾਲ ਸ਼ਿਕਵਾ ਯਾਨੀ ਕੰਪਲੇਂਟਸ ਵਿਦ ਯੋਰ ਫੇਟ,
If you're complaining you didn't get this, you didn't get the right opportunities, didn't get the right schooling, etc. If you're complaining about your circumstances, ਫਿਰ ਕਵੀ ਨੇ ਸਾਨੂੰ ਕੀ ਕਿਹਾ, ਬੇਹਿੰਮਤੇ, ਯਾਨੀ ਵਿਦਾਊਟ ਹਿੰਮਤ, ਵਿਦਾਊਟ enthusiasm, ਵਿਦਾਊਟ ਜੋਸ਼, without the desire to change things. ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ. The ones who have to grow, they will even tear apart rocks. And we saw this wonderful photograph on the internet the other day, ਜਿਹਦੇ 'ਚ ਇੱਕ ਬੜੀ ਵੱਡੀ ਚੱਟਾਨ ਨੂੰ ਇਸ ਪੌਦੇ ਨੇ ਚੀਰਿਆ, ਬੂਟੇ ਨੇ ਚੀਰਿਆ ਹੋਇਆ ਸੀ, ਉਹਦੇ ਵਿੱਚੋਂ ਦਰਖਤ ਨਿਕਲਿਆ ਹੋਇਆ ਸੀ. ਸੋ the desire to grow should be there. ਮੇਰੇ ਵੀ ਮਾਈਂਡ ਵਿੱਚ ਮੇਰਾ ਜੋ मैं hotel management the student. I studied hotel management in Chandigarh 96 to 99. Then I went for my higher studies to Sydney, Australia 99 to 2000. 2000 ਦੇ ਵਿੱਚ ਮੇਰੀ job ਜਿਹੜੀ first job ਸੀਗੀ ਉਹ US ਦੇ ਵਿੱਚ ਸੀਗੀ. That was with Marriott International in Phoenix, Arizona. ਸਾਲ ਕੁ ਮੈਂ ਉੱਥੇ spend ਕੀਤਾ. Then I spent the next 8 years in 5 different countries. I spent time in Dubai, Australia, UK. And then 2008 I decided to return back. ਮੈਂ ਉਦੋਂ ਇਹ ਸੋਚਿਆ ਕਿ ਮੈਂ ਜਿਸ ਢੰਗ ਨਾਲ ਆਪਣੇ ਪਿਛਲੇ 5 ਸਾਲ ਗੁਜ਼ਾਰੇ ਨੇ, ਮੇਰੇ ਜ਼ਰੂਰੀ ਨਹੀਂ ਮੈਂ ਅਗਲੇ 5 ਸਾਲ ਵੀ ਉੱਦਾਂ ਹੀ ਗੁਜ਼ਾਰਨੇ ਨੇ. ਮੈਂ ਆਪਣੀ ਲਾਈਫ ਨਾਲ ਕੁਝ ਐਕਸਪੈਰੀਮੈਂਟ ਕਰਨਾ ਚਾਹੁੰਦਾ, ਕੁਝ ਹੋਰ ਕਰਨਾ ਚਾਹੁੰਦਾ. ਮੇਰੇ ਅੰਦਰੋਂ ਆਵਾਜ਼ ਆ ਰਹੀ ਕਿ ਮੈਂ ਕੁਝ ਕਰ ਸਕਦਾ ਹੋਰ ਬਿਯੋਂਡ ਵਾਟ ਆਈ ਐਮ ਕਰੰਟਲੀ ਡੂਇੰਗ ਰਾਈਟ ਨਾਓ. ਸੋ ਇਹ ਉਸ ਆਵਾਜ਼ ਨੂੰ ਸੁਣ ਕੇ ਉਹਨੂੰ ਰਿਸਪੌਂਡ ਕਰਨਾ, ਕੋਈ ਕਲੈਰਿਟੀ ਨਹੀਂ ਸੀ ਕਿ ਵਾਟ ਆਈ ਐਮ ਗੋਇੰਗ ਟੂ ਡੂ ਨੈਕਸਟ. ਸੋ ਸਿਰਫ ਬੈਗ ਚੁੱਕ ਕੇ ਵਾਪਸ ਪਹੁੰਚ ਗਏ. ਜਲੰਧਰ ਮੇਰਾ ਘਰ ਹੈ. ਹਾਲਾਂਕਿ ਮੇਰਾ ਜਨਮ ਬਟਾਲੇ 'ਚ ਹੋਇਆ ਡਿਸਟ੍ਰਿਕਟ ਗੁਰਦਾਸਪੁਰ 'ਚ, ਬਟ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਵੀ ਮੂਵ ਟੂ ਜਲੰਧਰ. ਸੋ ਮੈਂ ਜਲੰਧਰ ਵਾਪਸ ਜਦੋਂ ਆਇਆ, ਕੁਝ ਸਮੇਂ ਇੱਥੇ ਵੀ ਜੌਬ ਕੀਤੀ. ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਮੈਂ ਕੁਝ ਆਪਣਾ ਕਰਨਾ ਚਾਹੁੰਦਾ. ਉਹਦਾ ਮੋਟੀਵੇਸ਼ਨ ਸੀਗੀ ਸਰਦਾਰ ਭਗਤ ਸਿੰਘ ਦੀ ਲਾਈਫ. ਉਹਨਾਂ ਦੀ ਲਾਈਫ 'ਤੇ ਉਦੋਂ ਮੂਵੀਜ਼ ਬਹੁਤ ਆ ਰਹੀਆਂ ਸੀ. 2007 2008 ਦਾ ਦੌਰ ਸੀਗਾ ਜਦੋਂ 2-3 ਮੂਵੀਜ਼ ਸੀਗੀਆਂ. ਤੋ ਕੁਝ ਜਜ਼ਬਾ ਸੀ ਕਿ ਜ਼ਿੰਦਗੀ 'ਚ ਨੌਲੇਜ ਕਾਫੀ ਇਕੱਠੀ ਕੀਤੀ ਹੈ, ਕਾਫੀ ਐਕਸਪੀਰੀਅੰਸਿਸ ਇਕੱਠੇ ਕੀਤੇ ਹੈ, ਇੱਕ ਅਬਿਲਿਟੀ ਵੀ ਬਣੀ, ਇੱਕ ਹੁਨਰ ਦੀ ਵੀ ਪਹਿਚਾਣ ਹੋਈ ਕਿ ਮੈਂ ਦੂਸਰਿਆਂ ਨੂੰ ਗੱਲ ਅੱਛੇ ਤਰੀਕੇ ਨਾਲ ਆਪਣੀ ਸਮਝਾ ਲੈਂਦਾ, ਇਨਫਲੂਐਂਸ ਕਰ ਸਕਦਾ ਯੰਗਸਟਰਸ ਨੂੰ. ਤੋ ਇਹ ਸਾਰਾ ਕੁਝ ਕਰਦੇ ਹੋਏ ਮੇਰਾ ਦਿਲ 'ਚ ਇੱਛਾ ਉੱਠੀ ਕਿ ਚਲੋ ਇਹ ਇੰਡੀਆ ਤੋਂ ਬਾਹਰ ਜਾ ਕੇ ਸੈਟਲ ਹੋ ਕੇ ਉਹ ਸਾਰਾ ਕੁਝ ਕਰਨ ਦਾ, ਤੇ ਬਹੁਤ ਲੋਕ ਕਰਦੇ ਨੇ. ਇਹ ਚੀਜ਼ ਜਿਹੜੀ ਘੱਟ ਹੁੰਦੀ ਆ ਕਿ ਇੱਥੇ ਪਾਸਪੋਰਟ ਦਫ਼ਤਰ ਦੇ ਬਾਹਰ ਲਾਈਨਾਂ ਜ਼ਿਆਦਾ ਲੱਗਦੀਆਂ, ਲੋਕੀ ਮੁੜ ਕੇ ਵਾਪਸ ਘੱਟ ਹੀ ਆਉਂਦੇ. ਇਹ ਕਿਉਂ ਨਾ ਕੀਤਾ ਜਾਏ ਜੀ. ਸੋ that was the desire behind it. That's great, amazing to know. मतलब ਇੰਨੀ ਦੂਰ ਤੱਕ ਜਾ ਕੇ ਉੱਥੇ ਸੈਟਲ ਹੋਣ ਦਾ ਸੁਪਨਾ ਦੇਖ ਕੇ ਫਿਰ ਵਾਪਸ ਆਪਣੇ ਘਰ ਆ ਕੇ ਉਹ ਹਿੰਮਤ ਕਰਨਾ ਬਹੁਤ ਵੱਡੀ ਗੱਲ ਹੈ. ਮੈਂ ਪੜ੍ਹਿਆ ਤੁਸੀਂ ਬਥੇਰੇ ਪ੍ਰੋਫੈਸ਼ਨਲਸ ਤੇ ਐਂਟਰਪ੍ਰੈਨਰਸ ਦੇ ਨਾਲ ਤੁਸੀਂ ਕੰਮ ਕੀਤਾ ਹੈ ਉਹਨਾਂ ਦੀ ਪਰਫਾਰਮੈਂਸ ਐਕਸਲੈਂਸ ਨੂੰ ਵਧਾਉਣ ਲਈ. Now, my question is that what sort of challenges do top level executives actually face कि उनको इस सर्विस की या इस कोचिंग की नीड होती है? I think one of the biggest challenges in front of any entrepreneur, any professional, any person would be anybody who's achieving something, who's pushing themselves outside the comfort zone. The biggest challenge would be that we lose the spark after a period of time. ਅਸੀਂ ਕੋਈ ਵੀ ਪ੍ਰੋਜੈਕਟ, ਕੋਈ ਵੀ ਜੌਬ, ਚਾਹੇ ਉਹ ਕਿਸੇ ਨਵੇਂ ਮੁਲਕ 'ਚ ਰੀਲੋਕੇਟ ਕਰਨਾ, ਜਦੋਂ ਮਾਈਗਰੇਟ ਵੀ ਕਰਦੇ, ਜਦੋਂ ਨਵੀਂ ਸ਼ੁਰੂਆਤ ਹੁੰਦੀ ਹੈ ਸਾਡੇ 'ਚ ਕਾਫੀ ਐਨਰਜੀ ਹੁੰਦੀ ਹੈ, ਜੋਸ਼ ਹੁੰਦਾ, ਜਜ਼ਬਾ ਹੁੰਦਾ, ਅਸੀਂ ਹਰ ਤਰੀਕੇ ਨੂੰ ਕੰਮ ਨੂੰ ਹੱਥ ਪਾ ਲੈਂਦੇ ਹਾਂ. ਵੀ ਡਾਇਨਾਮਿਕ, ਵੀ ਆਰ ਫਲੈਕਸੀਬਲ, ਅਸੀਂ ਚੈਲੰਜਸ ਤੋਂ ਭੱਜਦੇ ਨਹੀਂ. ਪਰ ਇਨਸਾਨ ਦੀ ਫਿਤਰਤ ਹੈ, ਜੋ ਅਸੀਂ ਕੰਫਰਟੇਬਲ ਹੁੰਦੇ ਜਾਂਦੇ ਹਾਂ, ਅਸੀਂ ਹੌਲੀ ਹੌਲੀ ਚੈਲੰਜਸ ਤੋਂ ਥੋੜ੍ਹਾ ਦੂਰ ਹੋਣਾ ਸ਼ੁਰੂ ਹੋ ਜਾਂਦੇ ਹਾਂ. ਸਾਡਾ ਜਿਹੜਾ ਅੰਦਰ ਦੀ ਚਿੰਗਾਰੀ ਹੈ ਉਹ ਥੋੜ੍ਹੀ ਜਿਹੀ ਮੱਠੀ ਹੋਣੀ, ਢਿੱਲੀ ਹੋਣੀ ਸ਼ੁਰੂ ਹੋ ਜਾਂਦੀ ਹੈ. ਤੋ ਕਿਸੇ ਉਰਦੂ ਦੇ ਸ਼ਾਇਰ ਨੇ ਬਖੂਬ ਲਿਖਿਆ ਹੈ ਕਿ ना संघर्ष ना तकलीफ तो क्या मज़ा है जीने में, ना संघर्ष ना तकलीफ तो क्या मज़ा है जीने में, बड़े बड़े तूफान थम जाते हैं अगर आग लगी हो सीने में. तो ਜਦੋਂ ਤੇ ਸੀਨੇ ਦੀ ਅੱਗ ਬਲਦੀ ਹੋਏ ਉਦੋਂ ਤੇ ਇਨਸਾਨ ਵੱਡੀ ਤੋਂ ਵੱਡੀ ਅਕੰਪਲਿਸ਼ਮੈਂਟਸ ਕਰ ਲੈਂਦਾ, ਵੱਡੀ ਤੋਂ ਵੱਡੀ ਮੁਸ਼ਕਿਲਾਂ ਨੂੰ ਪਾਰ ਕਰ ਲੈਂਦਾ. ਪ੍ਰੋਬਲਮ ਇਹ ਹੈ ਜਦੋਂ ਅਸੀਂ ਥੋੜ੍ਹਾ ਜਿਹਾ ਕਾਮਯਾਬ ਹੋ ਜਾਂਦੇ ਹਾਂ, ਫਿਰ ਉਹ ਸੀਨੇ ਦੀ ਜਿਹੜੀ ਅੱਗ ਹੈ, ਉਹ ਸਪਾਰਕ ਹੈ ਜਿਹੜਾ, ਉਹ ਕਦੀ ਕਦੀ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ, ਮੱਠਾ ਹੋਣਾ ਸ਼ੁਰੂ ਹੋ ਜਾਂਦਾ. So that's all that I do. I go in and try to provide some oxygen to the fire once again. You keep the spark alive. ਜੀ. ਸੋ ਅੱਗ ਬਲਦੀ ਰਹਿਣ ਲਈ ਆਈ ਥਿੰਕ ਆਕਸੀਜਨ ਸਭ ਤੋਂ ਪਹਿਲਾ ਜਿਹੜਾ ਫਿਊਲ ਉਹ ਵੀ ਹੈਗਾ. ਤੇ ਉਹ ਕਈ ਵਾਰੀ ਤੁਹਾਨੂੰ ਇੱਕ ਐਕਸਟਰਨਲ ਪੁਆਇੰਟ ਆਫ ਵਿਊ, ਤੁਹਾਨੂੰ ਉਹ ਚੀਜ਼ਾਂ ਪਤਾ ਹੁੰਦੀਆਂ, ਯੂ ਆਲਰੇਡੀ ਨੋ ਦੋਜ਼ ਥਿੰਗਸ, ਬਟ ਸਮਟਾਈਮਸ ਕਿਸੇ ਹੋਰ ਕੋ ਸੁਣਨਾ, ਕਿਸੇ ਹੋਰ ਕੋ ਐਕਸਪੀਰੀਅੰਸ ਕਰਨਾ, ਕਿਸੇ ਹੋਰ ਦੀ ਲਾਈਫ ਜਰਨੀ ਬਾਰੇ ਸੁਣਨਾ, ਸਡਨਲੀ ਤੁਹਾਨੂੰ ਲੱਗਦਾ ਕਿ ਨਹੀਂ, ਤੁਸੀਂ ਆਪਣੀ ਲਾਈਫ ਨੂੰ ਇੱਕ ਡਿਫਰੈਂਟ ਨਜ਼ਰੀਏ ਨਾਲ ਦੇਖਦੇ ਹੋ. ਜਦੋਂ ਨਜ਼ਰੀਆ ਬਦਲਦਾ ਹੈ ਫਿਰ ਸਭ ਕੁਝ ਬਦਲ ਜਾਂਦਾ. ਕਈ ਵਾਰੀ ਸਾਡਾ ਨਜ਼ਰੀਆ, ਕਿਉਂਕਿ
ਕਿਤੇ ਪੜ੍ਹਿਆ ਸੀ ਮੈਂ ਕਿ ਨਜ਼ਰ ਦਾ ਆਪਰੇਸ਼ਨ ਹੋ ਜਾਂਦਾ, ਨਜ਼ਰੀਏ ਦਾ ਨਹੀਂ ਹੋ ਸਕਦਾ। Very true, very true. So sometimes all you need is a little shift in the way you're looking at things. Looking at ਰਾਈਟ, ਕਈ ਵਾਰੀ ਚੈਲੰਜਸ ਵੱਡੇ ਨਹੀਂ ਹੁੰਦੇ, ਸਿਰਫ ਸਾਡਾ ਜਿਹੜਾ ਦੇਖਣ ਦਾ ਜੋ ਢੰਗ ਹੈ, ਅਸੀਂ ਜੇ ਫੀਅਰ ਤੋਂ ਆਪਰੇਟ ਕਰ ਰਹੇ ਹਾਂ। ਮੈਂ ਅਕਸਰ ਇਸ ਚੀਜ਼ 'ਤੇ ਯਕੀਨ ਕਰਦਾ ਕਿ ਚਾਹੇ ਉਹ ਬਿਜ਼ਨਸ 'ਚ ਹੈ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਹੈ, ਜੇ ਅਸੀਂ ਫੀਅਰ ਤੋਂ ਆਪਰੇਟ ਕਰਦੇ ਹਾਂ, we make wrong decisions. Right? When we are operating from fear, we underestimate ourselves and we overestimate our problems. So basic ਜੋ ਸਭ ਤੋਂ ਵੱਡੀ ਜੋ ਚੈਲੰਜ ਆਉਂਦਾ ਐਂਟਰਪ੍ਰੇਨਿਓਰਸ ਨੂੰ, ਲੀਡਰਸ ਨੂੰ, is to how to stay in that state of mind where you're positive. Because when you're positive, ਤੁਸੀਂ ਆਪਣੇ ਚੈਲੰਜਸ ਨੂੰ ਓਵਰ ਐਸਟੀਮੇਟ ਨਹੀਂ ਕਰਦੇ ਤੇ ਖੁਦ ਨੂੰ ਅੰਡਰ ਐਸਟੀਮੇਟ ਨਹੀਂ ਕਰਦੇ। ਤੁਹਾਡੇ 'ਚੋਂ ਹਿੰਮਤ ਹੁੰਦੀ ਹੈ, ਐਬਿਲਿਟੀ ਹੁੰਦੀ ਹੈ। ਰਾਈਟ। So yeah, that's by and large. And then there are other issues, leadership development. Leadership ਇੱਕ ਐਸੀ ਕਲਾ ਹੈ ਜਿਹੜੀ ਯੂਨੀਵਰਸਿਟੀ 'ਚ ਪੜ੍ਹਾਈ ਨਹੀਂ ਜਾਂਦੀ। ਮੈਨੇਜਮੈਂਟ ਪੜ੍ਹਾਈ ਜਾਂਦੀ ਹੈ, ਬਟ ਲੀਡਰਸ਼ਿਪ ਅਤੇ ਮੈਨੇਜਮੈਂਟ 'ਚ ਬਹੁਤ ਅੰਤਰ ਹੈ। ਮੈਨੇਜਮੈਂਟ ਦਾ ਸਾਰਾ ਫੋਕਸ ਹੁੰਦਾ ਸਿਸਟਮਸ, ਪ੍ਰੋਸੈਸਿਸ, ਪ੍ਰੋਸੀਜਰਸ, SOPs, ਮੈਨੂਅਲਸ, ਟੂ ਮੈਨੇਜ ਸਮਥਿੰਗ। ਲੀਡਰਸ਼ਿਪ ਦਾ ਸਾਰਾ ਜੋ ਲੈਣਾ ਦੇਣਾ ਉਹ ਲੋਕਾਂ ਦੇ ਨਾਲ ਹੈ। ਮੈਨੇਜਿੰਗ but also leading people. See, managing people, the term ਇਹ ਆਉਂਦੀ ਇੰਡਸਟਰੀਅਲ ਰੈਵੋਲੂਸ਼ਨ ਤੋਂ, ਜਦੋਂ ਅਸੀਂ ਵਰਕਰਸ ਹਾਇਰ ਕੀਤੇ, 9 ਤੋਂ 5 ਉਹਨਾਂ ਨੂੰ ਜੌਬ ਦਿੱਤੀ, ਸ਼ਾਮੀ ਸੈਲਰੀ ਦਿੱਤੀ, that's it. ਲੀਡਰਸ਼ਿਪ ਇਜ਼ ਮਚ ਮੋਰ। ਇਹਦੇ 'ਚ ਤੁਹਾਨੂੰ ਥੋੜ੍ਹੀ ਇਮੋਸ਼ਨਲ ਇੰਟੈਲੀਜੈਂਸ ਕਾਊਂਟ ਹੁੰਦੀ ਹੈ। your ability to connect with people, your ability to influence people, your ability to mentor the next generation. ਕਿਉਂਕਿ ਮੈਂ ਬੜੀ ਪ੍ਰਸ਼ੰਸਾ ਮੈਂ ਕੀਤੀ ਸ਼ੁਰੂਆਤ 'ਚ, ਮੈਂ ਮੰਨਦਾ ਹਾਂ ਇਨੀਸ਼ੀਏਟਿਵ ਪ੍ਰਸ਼ੰਸਾਯੋਗ ਹੈ ਤੁਹਾਡਾ ਜਿਹੜਾ ਪੰਜਾਬੀ ਚੈਂਬਰ ਆਫ ਕਾਮਰਸ, ਬਟ ਇਹਦੇ 'ਚ ਇੱਕ ਚੀਜ਼ ਬੜੀ ਅੱਛੀ ਹੋ ਰਹੀ ਹੈ ਆਟੋਮੈਟਿਕਲੀ ਥਰੂ ਦਿਸ ਨੌਲੇਜ ਐਕਸਚੇਂਜਸ, ਮੈਂਟਰਿੰਗ ਦਾ ਨੈਕਸਟ ਜਨਰੇਸ਼ਨ। ਖਾਸ ਕਰਕੇ ਫੈਮਿਲੀ ਰਨ ਬਿਜ਼ਨਸਿਸ ਵਿੱਚ ਵਰਿੰਦਰ ਜੀ, ਮੈਂ ਦੇਖਦਾ ਕਿ sometimes the knowledge is not transferred well to the next generation, and it's all ਸਾਰੇ knowledge based tasks ਹੈਗੇ। we are living in a knowledge economy, it's an economy of ideas. So mentoring the next generation, these are all things that come into leadership, and these are things that we overlook in the day-to-day operations. ਬਿਜ਼ਨਸ ਨੂੰ ਰਨ ਕਰਨ ਦੇ ਡੇ ਟੂ ਡੇ ਚੈਲੰਜਸ ਇੰਨੇ ਹੁੰਦੇ ਆ ਕਿ ਇਹ ਸਾਰੀਆਂ ਚੀਜ਼ਾਂ ਬੜੀ ਕਨਵੀਨੀਐਂਟਲੀ ਅਸੀਂ ਨਜ਼ਰਅੰਦਾਜ਼ ਕਰ ਦਿੰਦੇ, ਨਹੀਂ ਇਹਦੀ ਜ਼ਰੂਰਤ ਨਹੀਂ ਹੈ, ਇਹਦੀ ਜ਼ਰੂਰਤ ਨਹੀਂ ਹੈ, ਇਹਦੀ ਜ਼ਰੂਰਤ ਨਹੀਂ ਹੈ। ਪਰ ਇਨ ਦ ਲੌਂਗ ਰਨ, ਜੇ ਤੁਸੀਂ ਸੋਲਿਡ ਰੂਟਸ ਬਣਾਉਣੀਆਂ ਆਪਣੇ ਐਂਟਰਪ੍ਰਾਈਜ਼ ਦੀਆਂ, ਤੁਹਾਨੂੰ ਇਹ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣਾ ਪੈਂਦਾ। ਇਟਸ ਨਾਟ ਜਸਟ ਅਬਾਊਟ SOPs and manuals, it's also about people, because people make the organization. True. Understanding your team and the needs of the emotional needs, basically, that's very much important, especially today. ਕਿਉਂਕਿ ਅੱਜ ਦਾ ਅਟਰੇਸ਼ਨ ਰੇਟ ਇੰਨਾ ਹੈਗਾ, ਯੂਥ ਕੰਮ ਕਰਨਾ ਚਾਹੁੰਦਾ ਹੈ, ਪਰ ਉਨਾ ਹੀ ਉਹ ਇਮੋਸ਼ਨਲੀ ਕਦੇ ਕਦੇ ਇੰਨਾ ਡੀਮੋਟੀਵੇਟ ਹੋ ਜਾਂਦਾ ਹੈ ਕਿ ਉਹ ਕੰਪਨੀ ਛੱਡਣ ਬਾਰੇ 2 ਮਿੰਟ ਨਹੀਂ ਸੋਚਦਾ। ਉਹ ਛੱਡਣਾ ਹੈ ਤਾਂ ਛੱਡ ਕੇ ਨਿਕਲ ਜਾਂਦਾ ਹੈ। ਤਾਂ ਇਹ ਵੀ ਇੱਕ ਗੱਲ ਹੈ ਕਿ ਯੂਥ ਨੂੰ ਐਮਪਾਵਰ ਕਰਨਾ, ਯੂਥ ਨੂੰ ਰਿਟੇਨ ਕਰਨਾ ਕੰਪਨੀ, ਇਹਨਾਂ ਚੀਜ਼ਾਂ ਦੀ ਵੀ ਲੀਡਰਸ਼ਿਪ ਟੀਮ ਨੂੰ ਬਹੁਤ ਧਿਆਨ ਰੱਖਣਾ ਪੈਂਦਾ ਅੱਜ ਕੱਲ੍ਹ। Absolutely. I think ਇਹਨਾਂ 'ਚ ਦੋਵੇਂ ਪਾਰਟੀਜ਼ ਨੂੰ ਧਿਆਨ ਦੇਣਾ ਪਏਗਾ, the youngsters as well as the employers. ਯੰਗਸਟਰਸ ਛੇਤੀ ਰੈਸਟਲੈਸ ਨਾ ਹੋਣ। ਕਈ ਵਾਰੀ ਆਪਣੇ ਕੈਰੀਅਰ ਦੀ ਬਿਗਨਿੰਗ 'ਚ ਇੱਦਾਂ ਦੀ ਗਲਤੀਆਂ ਕਰ ਜਾਂਦੇ, ਉਹ ਸਾਰੀ ਲਾਈਫ ਰਿਕਵਰ ਨਹੀਂ ਹੁੰਦੀਆਂ। ਜਸਟ ਬਿਕੋਜ਼ ਬਈ ਮੇਰੇ ਸਾਰੇ ਫਰੈਂਡਸ ਨੇ ਕਿਹਾ ਵੀ ਸਾਲ ਦੇ ਬਾਅਦ ਜੌਬ ਚੇਂਜ ਕਰਨੀ ਚਾਹੀਦੀ ਹੈ, ਮੈਂ ਵੀ ਕਰ ਲਈ, ਬਟ ਮੈਨੂੰ ਬਾਅਦ 'ਚ ਰਿਅਲਾਈਜ਼ ਹੋਇਆ ਜਿਹੜੀ ਮੇਰੀ ਫਰਸਟ ਓਪਰਚੁਨਿਟੀ ਸੀ ਉਹਦੇ 'ਤੇ ਮੈਂ ਬਹੁਤ ਗਰੋ ਕਰਨਾ ਸੀ, ਸੋ ਕੁਛ ਚੀਜ਼ਾਂ ਰਿਵਰਸ ਨਹੀਂ ਹੁੰਦੀਆਂ। ਸੋ ਯੰਗਸਟਰਸ ਜਿਹੜੇ ਸੁਣ ਰਹੇ ਨੇ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਜ਼ਰੂਰੀ ਨਹੀਂ ਜੋ ਚੀਜ਼ਾਂ ਤੁਹਾਡੇ ਫਰੈਂਡਸ ਲਈ ਵਰਕਆਊਟ ਕੀਤੀਆਂ ਤੁਹਾਡੇ ਲਈ ਵੀ ਕਰਨਗੀਆਂ। ਜੇ ਤੁਹਾਡੇ ਸਾਰੇ ਫਰੈਂਡਸ ਕੈਨੇਡਾ ਚਲੇ ਗਏ ਫੋਰ ਐਗਜ਼ਾਮਪਲ, ਜ਼ਰੂਰੀ ਨਹੀਂ ਤੁਹਾਡੇ ਲਈ ਵੀ ਬੈਸਟ ਰਸਤਾ ਉਹੀ ਹੈ। ਜੇ ਤੁਹਾਡੇ ਸਾਰੇ ਫਰੈਂਡਸ ਸੌਫਟਵੇਅਰ IT ਸਟੱਡੀ ਕਰ ਰਹੇ ਨੇ, ਡਜ਼ਨਟ ਮੀਨ ਯੂ ਹੈਵ ਟੂ ਡੂ ਦ ਸੇਮ, ਰਾਈਟ? ਸੋ ਇਹ ਹਿੰਮਤ ਰੱਖੋ ਕਿ ਆਪਣਾ ਰਸਤਾ ਖੁਦ ਲੱਭਣ ਦੀ, ਆਪਣਾ ਰਸਤਾ ਖੁਦ ਚੁਣਨ ਦੀ ਅਤੇ ਉਹਦੇ 'ਤੇ ਚੱਲਣ ਦੀ, ਕਿਉਂਕਿ ਜੇ ਬਾਕੀ ਸਾਰੇ ਗਲਤ ਹੋਣ ਫਿਰ ਕੀ ਹੋਏਗਾ, ਰਾਈਟ? ਇਹ ਵੀ ਤੁਸੀਂ ਕੰਸੀਡਰੇਸ਼ਨ 'ਚ ਲੈਣਾ ਕਿ ਭੇਡ ਚਾਲ ਦੇ ਵਿੱਚ ਇਹ ਵੀ ਹੋ ਸਕਦਾ ਕਿ ਜੋ ਬਾਕੀ ਲੋਕ ਸਭ ਕਰ ਰਹੇ ਨੇ, ਜ਼ਰੂਰੀ ਤਾਂ ਨਹੀਂ ਜੇ ਜ਼ਿਆਦਾ ਤਾਦਾਦ 'ਚ ਕਰ ਰਹੇ ਨੇ ਤਾਂ ਉਹ ਸਹੀ ਹੋਣਗੇ, ਉਹ ਗਲਤ ਵੀ ਹੋ ਸਕਦੇ ਆ। ਅਤੇ ਤੁਸੀਂ ਇਹ ਦੇਖੋ ਤੁਹਾਡੇ ਲਈ ਸਹੀ ਕੀ ਹੈ। ਅਤੇ ਕਈ ਵਾਰੀ ਕਈ ਗਰੋਥ ਜਿਹੜੀ ਇੱਕ ਕੰਪਨੀ 'ਚ ਰਹਿ ਕੇ, ਕਿਸੇ ਇੱਕ ਕੰਪਨੀ ਨਾਲ ਜੁੜ ਕੇ, ਜਿਹੜੀ ਲੌਂਗ ਟਰਮ ਗਰੋਥ ਜੇ ਕੰਪਨੀ ਗਰੋ ਕਰ ਰਹੀ ਹੈ ਜਾਂ ਜਿਹੜਾ ਪਰਸਨ ਗਰੋ ਕਰ ਰਿਹਾ ਜਿਹਦੇ ਨਾਲ ਤੁਸੀਂ ਕੰਮ ਕਰ ਰਹੇ ਹੋ, ਦੀ ਅਮਾਊਂਟ ਆਫ ਗਰੋਥ ਯੂ ਵਿਲ ਐਕਸਪੀਰੀਅੰਸ ਇਜ਼ ਫਿਨੋਮੀਨਲ। ਸੋ
ਇਹਦੀਆਂ ਕੋਈ ਹਾਰਡ ਐਂਡ ਫਾਸਟ ਰੂਲਸ ਨਹੀਂ ਹੈਗੇ। ਐਟ ਦ ਸੇਮ ਟਾਈਮ ਜੇ ਬਿਜ਼ਨਸ ਲੀਡਰਸ ਚਾਹੁੰਦੇ ਨੇ ਕਿ ਬੈਸਟ ਟੈਲੈਂਟ ਉਹਨਾਂ ਕੋਲ ਰਹੇ, we have to create a culture where people can grow and, you know, experiment and learn and be the best version of Definitely. themselves. Yeah, definitely. Simran, I'm already feeling, those positive vibes. कि वाह, इतनी अच्छी अच्छी बातें सुबह सुबह सुनने को मिल रही है। ऑफ सुबह सुबह नहीं है, पर ये मेरे लिए तो सुबह सुबह ही है। So of course, this is Thank very you. nice. I'm enjoying this conversation a lot. Now I have this one question for every motivational speaker, for every coach there. ਲੋਕਾਂ ਨੂੰ ਲੱਗਦਾ ਹੈ ਕਿ ਇਹ ਤਾਂ ਆਪ ਹੀ ਕੋਚ ਨੇ, ਇਹ ਤਾਂ ਮੋਟੀਵੇਟਡ ਰਹਿੰਦੇ ਹੀ ਨੇ, ਇਹਨਾਂ ਦਾ ਮਾਈਂਡ ਜਿਹੜਾ ਹੈ ਪੋਜ਼ਿਟਿਵ ਰਹਿੰਦਾ ਹੀ ਹੈ ਸਾਰਾ ਟਾਈਮ। But then, despite being that motivational coach, you're a human as well, and you have a different set of emotions as well. So, ਤੁਹਾਡੇ ਵੀ low point ਹੁੰਦੇ ਹੋਣਗੇ, ਤਾਂ ਉਸ ਟਾਈਮ 'ਚ ਤੁਹਾਡਾ ਆਪਣਾ ਕੋਚ ਕੌਣ ਹੁੰਦਾ ਹੈ? I think ਕੁਝ ਪ੍ਰੈਕਟਿਸਿਸ ਹਰ ਪਰਸਨ ਨੂੰ ਬਣਾਉਣੀਆਂ ਚਾਹੀਦੀਆਂ ਜਿਹੜੀਆਂ ਤੁਹਾਡੇ 'ਚ ਰੈਜ਼ੀਲੀਅੰਸ ਕ੍ਰੀਏਟ ਕਰਦੀਆਂ। ਯਾਨੀ ਕਿ ਜਦੋਂ ਇਨਸਾਨ ਖੁਸ਼ ਮਹਿਸੂਸ ਕਰਦਾ, ਸਾਡੀਆਂ ਕੁਝ ਪ੍ਰੈਕਟਿਸਿਸ ਹੁੰਦੀਆਂ। ਅਸੀਂ ਫਰੈਂਡਸ ਨੂੰ ਫੋਨ ਕਰਦੇ ਹਾਂ, ਅਸੀਂ ਪਾਰਟੀ ਆਰਗੇਨਾਈਜ਼ ਕਰਦੇ ਹਾਂ, ਕੁਝ ਅੱਛਾ ਹੁੰਦਾ ਸਾਡੀ ਲਾਈਫ 'ਚ। ਤੇ ਦੇਰ ਆਰ ਸਰਟਨ ਥਿੰਗਸ ਦੈਟ ਵੀ ਡੂ। ਮਿਊਜ਼ਿਕ ਲਗਾਉਂਦੇ ਹਾਂ, ਡਾਂਸ ਕਰਦੇ ਹਾਂ, ਵੀ ਹੈਵ ਅ ਗੁੱਡ ਟਾਈਮ ਆਊਟ, ਵੀ ਹੈਵ ਅ ਪਾਰਟੀ ਵਿਦ ਦ ਫਰੈਂਡਸ, ਵੀ ਗੈਟ ਐਵਰੀਬਡੀ ਟੁਗੇਦਰ। ਸੋ ਸੈਲੀਬ੍ਰੇਸ਼ਨ ਦੇ ਸਾਡੇ ਕੁਝ ਰਿਚੁਅਲਸ ਨੇ, ਰਾਈਟ? ਇਨ ਦ ਸੇਮ ਵੇ, when we are feeling low, we should also have some rituals to help us bounce back from it, to help us not deny it, experience it. Now, here's the thing. Negativity, there are times when you will feel low and uncertain, unsure about yourselves. ਤੁਹਾਨੂੰ ਲੱਗੇਗਾ ਕਿ ਨਹੀਂ, ਜਿਸ ਰਸਤੇ ਮੈਂ ਚੱਲ ਰਿਹਾ ਸਹੀ ਰਸਤਾ ਹੈ ਵੀ ਨਹੀਂ, ਡਾਊਟ ਆਏਗਾ ਤੁਹਾਨੂੰ, 100 ਚੀਜ਼ਾਂ ਆਉਣਗੀਆਂ। You can't ignore it. You have to confront it. You have to experience it. ਛੋਟੇ ਬੱਚਾ ਜਿਹੜਾ ਹਨੇਰੇ ਤੋਂ ਡਰਦਾ, ਤੇ ਉਹਦਾ ਡਰ ਅੰਧੇਰੇ 'ਚ ਜਾ ਕੇ ਹੀ ਦੂਰ ਹੁੰਦਾ। ਉਹ ਜਾ ਕੇ ਦੇਖਦਾ ਕਿ ਬਈ ਕੋਈ ਏਡੀ ਵੱਡੀ ਗੱਲ ਨਹੀਂ ਹੈ, ਮੇਰੇ ਮਨ ਦਾ ਹੀ ਵਹਿਮ ਹੈ। And you have to experience it, right? So create a set of rituals, and I do that all the time, on which to fall back on when you're feeling a little low and when things are not going in your favor. ਸੋ ਮੇਰੀਆਂ ਕੁਛ ਟੌਪ ਐਕਟੀਵਿਟੀਜ਼, ਰੀਫਿਊਲਿੰਗ ਐਕਟੀਵਿਟੀਜ਼ ਆਈ ਕਾਲ ਦੈਮ। ਰੀਫਿਊਲ ਹੋਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਕੋਲ ਟੈਸਲਾ ਗੱਡੀ ਉਹ ਰੀਚਾਰਜ ਕਰਦੇ ਨੇ, ਜਿਨ੍ਹਾਂ ਕੋਲ ਨੋਰਮਲ ਨੇ ਉਹ ਰੀਫਿਊਲ ਕਰਦੇ ਨੇ। ਇਟਸ ਵੈਰੀ ਇੰਪੋਰਟੈਂਟ ਟੂ ਰੀਫਿਊਲ yourself. So how do I refuel myself? My top of the list is, so physical aspect ਤੋਂ ਮੇਰੇ ਲਈ workout ਬਹੁਤ important ਹੈ। Spending some time in some physical activity that really stretches my physical capacity. ਉਹਦੇ 'ਚ ਕੀ ਹੁੰਦਾ, ਬੋਡੀ ਜਿਹੜੇ ਫੀਲ ਗੁੱਡ ਹਾਰਮੋਨਸ ਕ੍ਰੀਏਟ ਹੁੰਦੇ ਨੇ, ਥੋੜਾ ਮਾਈਂਡ ਡਿਸਟਰੈਕਟ ਹੁੰਦਾ, ਥੋੜੀ ਸਟੇਟ ਆਫ ਮਾਈਂਡ ਚੇਂਜ ਹੁੰਦੀ ਹੈ। ਦੈਟਸ ਵਨ, right? Time in the gym or time outdoors or whatever you're doing, but something that pushes your body and releases feel-good hormones, endorphins and all those positive hormones in your body. It's very important that you move. If you're sitting on your desk and you're feeling miserable, get up from your desk and put some music on and stretch or move or do some aerobics or do something, right? If you're sitting on your couch in front of your TV watching Netflix and you're not feeling good about life, no, don't pick up that whiskey, don't drink, don't watch the next Netflix series. Get up, go for a walk, maybe do some gardening, spend some time with your pet, do something that breaks that state of mind, right? ਮੇਰਾ ਥਰਡ ਹੈਗਾ ਮੇਰਾ ਗੁਰਬਾਣੀ ਦਾ ਰਿਚੁਅਲ। ਮੈਂ ਕੋਸ਼ਿਸ਼ ਮੇਰੀ, ਹਾਂਜੀ, ਸਪਿਰਿਚੁਅਲਿਟੀ। ਤੇ ਮੇਰਾ ਦੁੱਖ ਪੰਜਨੀ ਸਾਹਿਬ ਦਾ ਪਾਠ ਸਵੇਰੇ ਹੁੰਦਾ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਹੁੰਦਾ। ਐਂਡ ਆਈ ਇਨਸ਼ੋਰ ਕਿ ਇਹ ਦੋ ਜਿਹੜਾ, ਕਿਉਂਕਿ ਜਦੋਂ ਅਰਥ ਸਮਝ ਕੇ, ਖਾਸ ਕਰਕੇ ਅਸੀਂ ਕੋਈ ਵੀ ਧਾਰਮਿਕ ਗ੍ਰੰਥ ਜਾਂ ਗੁਰਬਾਣੀ ਜਦੋਂ ਵੀ ਅਸੀਂ ਪੜ੍ਹਦੇ ਹਾਂ, ਤੇ ਜੇ ਅਰਥ ਸਮਝ ਕੇ ਪਾਠ ਕਰਦੇ ਹਾਂ, ਤੇ ਉਹ ਤੁਹਾਡੇ ਇਟਸ ਐਫਰਮੇਸ਼ਨ। ਵੈਸਟਰਨਰਸ ਉਹਨੂੰ ਐਫਰਮੇਸ਼ਨਸ ਕਹਿੰਦੇ ਨੇ, ਰਾਈਟ? What is an affirmation? An affirmation is a positive thought repeated over a period of time. Agree? So, for example, in the Western world, they say, repeat to yourself, I can do it, I can do it, I can do it, right? That's an affirmation if you do that. However, ਜੇ ਤੁਸੀਂ ਗੁਰਬਾਣੀ ਦੀਆਂ 4 ਲਾਈਨਾਂ ਸਮਝ ਕੇ ਉਹਨੂੰ ਦਿਨ 'ਚ 4 ਵਾਰੀ ਰਿਪੀਟ ਕਰਦੇ ਹੋ, it's also an affirmation, and that really strengthens you, that really strengthens you from within. Music is a great state changer for me. Music combined with physical exercise, reading something good. ਕਈ ਵਾਰੀ ਇਕਾਂਤ ਤੁਹਾਨੂੰ ਹੀਲ ਕਰਦਾ, to be in a silent space.
ਮੈਡੀਟੇਸ਼ਨ ਹੀਲ ਕਰਦੀ ਹੈ, ਕੁਝ ਅੱਛੀ ਕੋਈ ਕਿਤਾਬ ਪੜ੍ਹ ਲੈਣੀ, ਕਿਸੇ ਅੱਛੇ ਪਰਸਨ ਦੇ ਵਿਚਾਰ ਸੁਣ ਲੈਣੇ. ਸੋ if you're not, and you rightly observed कि as a motivational speaker ये नहीं कि मतलब हर वक्त इंसान एक पॉजिटिव state of mind होंदा. You go through, I admit it, we as a human being we go through, I go through multiple emotions, and it's okay because you're human, you're not a robot, right? आशा भी है, निराशा भी है, रोशनी भी है, अंधेरा भी है, ब्लैक भी है ते वाइट भी है. कंट्रास्ट है ते जिंदगी का डिफरेंस पता लगता ना. ਜੇ ਸੇਮ ਲੈਵਲ ਤੇ ਹੀ ਰਹੇ, ਐਬਸੋਲੂਟਲੀ. ਜਿਹਦੀ ਲਾਈਫ 'ਚ ਕੰਟਰਾਸਟ ਨਹੀਂ ਤੇ ਉਹ ਜਿਹੜੀ ਉਹ ਮੂਵੀਜ਼ 'ਚ ਦਿਖਾਉਂਦੇ ਨਾ, ਜਿਹੜੀ ਉਹ ਹਾਰਟ ਬੀਟ ਦੀ ਜਿਹੜੀ ਲਾਈਨ ਹੁੰਦੀ ਹੈ, ਜਿਹੜੀ ਜਦੋਂ ਫਲੈਟ ਹੋ ਜਾਏ, ਦੈਟ ਮੀਨਸ ਟਿਡਕ, ਇਹਦਾ ਕੰਮ ਖਤਮ ਹੋ ਗਿਆ ਬੰਦੇ ਦਾ. ਤੇ ਜਦੋਂ ਅਪ ਡਾਊਨ ਟੂ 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 ਅਪ ਡਾਊਨ ਜਾ ਰਹੀ ਹੈ, ਦੈਟ ਮੀਨਸ ਵਾਓ ਹੀ ਇਜ਼ ਅਲਾਈਵ, ਰਾਈਟ, ਔਰ ਸ਼ੀ ਇਜ਼ ਅਲਾਈਵ. ਸੋ ਵਿਚ ਮੀਨਸ there you go, fully alive. There you go. So ups and downs are proof that we are alive. Right. ਤੇ ਦੂਸਰੀ ਚੀਜ਼, ਸਾਨੂੰ ਫਲੈਕਸੀਬਲ ਹੋਣਾ ਬਹੁਤ ਜ਼ਰੂਰੀ ਹੈ ਲਾਈਫ 'ਚ. ਰਿਜਿਡਿਟੀ, ਜਦੋਂ ਅਸੀਂ ਕਹਿੰਦੇ ਵੀ ਇਹਦਾ ਫਰੋਜ਼ਨ ਸ਼ੋਲਡਰ ਹੈ ਔਰ ਮਾਈ ਜੁਆਇੰਟਸ ਆਰ ਫੀਲਿੰਗ ਸਟਿਫ, ਦੈਟ ਮੀਨਸ ਇਟਸ ਅ ਸਾਈਨ ਆਫ ਇਲਨੈਸ, ਰਾਈਟ? ਕਿ ਮੇਰੇ ਗੋਡਿਆਂ 'ਚ ਸਟਿਫਨੈਸ ਹੈ ਜਾਂ ਮੇਰੇ ਸ਼ੋਲਡਰ, ਮੇਰਾ ਫਰੋਜ਼ਨ ਸ਼ੋਲਡਰ ਟਰਮ ਯੂਜ਼ ਕਰਦੇ ਨੇ ਫਿਜ਼ੀਓਥੈਰੇਪਿਸਟ. ਜਦੋਂ ਬੋਡੀ ਦਾ ਕੋਈ ਪਾਰਟ ਸਟਿਫ ਹੋ ਜਾਏ, ਦੈਟ ਮੀਨਸ ਉਹਦੇ 'ਚ ਸਿਕਨੈਸ ਆ. Right? You get a muscle that is not moving properly. But how about the mind? When we become inflexible in the mind, that's also a sign that, something is not right. Because how we learn, how we grow is by keeping an open mind, so absorbing. So therefore, खुद दे साइकियाट्रिस्ट आप बनना सीखो, खुद दे साइकोलॉजिस्ट आप भी बनो, खुद दे कोच आप भी बनो, खुद दे मोटिवेशनल स्पीकर आप भी बनो. जे ਅਸੀਂ ਬੁਫੇ 'ਚ ਜਾਂਦੇ ਹਾਂ, ਸਾਨੂੰ ਪਤਾ ਸਾਡੀਆਂ ਫੇਵਰੇਟ ਆਈਟਮਸ ਕਿਹੜੀਆਂ ਆ, ਅਸੀਂ ਉਹੀ ਸਿਲੈਕਟ ਕਰਕੇ ਖਾਂਦੇ ਹਾਂ. ਅਤੇ ਜਦੋਂ ਅਸੀਂ ਅੱਛਾ ਨਹੀਂ ਮਹਿਸੂਸ ਕਰ ਰਹੇ, ਸਾਡੇ ਕੋਲ ਉਹ ਵੀ ਲਿਸਟ ਹੈ, ਉਹ ਆਈਟਮਸ ਵੀ ਪਤਾ ਸਾਨੂੰ ਕਿ ਜਿਹਨਾਂ ਨਾਲ ਅਸੀਂ ਅੱਛਾ ਮਹਿਸੂਸ ਕਰਦੇ ਹਾਂ. ਮੇ ਬੀ ਤੁਸੀਂ ਫੋਰ ਅ ਚੇਂਜ, ਇਫ ਯੂ ਫੀਲਿੰਗ ਲੋ, ਕੋਈ ਹਾਊਸ ਵਾਈਫ ਹੈ ਜਾਂ ਕੋਈ ਵੀ ਹੋਰ ਪਰਸਨ ਹੈ, ਤੁਸੀਂ ਮਤਲਬ ਜ਼ਿੰਦਗੀ ਦਾ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਡਿਪਰੈਸ਼ਨ 'ਚ ਜਾ ਰਹੇ ਹੋ, ਮੇ ਬੀ ਟਰਾਈ ਦ ਸਿੰਪਲ ਥਿੰਗ. ਕਈ ਵਾਰੀ ਸਿੰਪਲ ਚੀਜ਼ਾਂ ਦੇ ਬੜੇ ਅੱਛੇ ਰਿਜ਼ਲਟ ਹੁੰਦੇ. ਵੇਕ ਅਪ ਐਵਰੀ ਮਾਰਨਿੰਗ ਐਂਡ ਪੁਟ ਔਨ ਯੂਰ ਬੈਸਟ ਡਰੈਸ. Now, you don't have to do it only when you go for your kitty parties or birthday parties. या तुसी Instagram पे photo खिंच के पानी है. Just do it every day. Every day do it. Put on your best dress. Put on your best perfume, right? And say something nice to yourself. ਅਸੀਂ ਦੂਸਰਿਆਂ ਦੀ ਐਪਰੀਸੀਏਸ਼ਨ ਬਹੁਤ ਕਰਦੇ ਹਾਂ, ਬੜੇ ਅੱਛੇ ਤਹਿਜ਼ੀਬ ਨਾਲ ਮਿਲਦੇ ਹਾਂ, ਮੁਸਕਰਾਹਟ ਨਾਲ ਮਿਲਦੇ ਹਾਂ. ਖੁਦ ਲਈ ਅਸੀਂ ਜਰਾ ਕਾਫੀ ਹਾਰਸ਼ ਹੁੰਦੇ ਹਾਂ. ਤਾਂ ਖੁਦ ਨੂੰ ਵੀ ਥੋੜਾ, ਆਪਣੇ ਆਪ ਨੂੰ ਵੀ ਪਿਆਰ ਸਤਿਕਾਰ ਦਿਓ, ਮਾਣ ਦਿਓ. ਆਪਣਾ ਸਤਿਕਾਰ ਖੁਦ ਕਰੋਗੇ, ਦੁਨੀਆ ਤੁਹਾਡਾ ਸਤਿਕਾਰ ਕਰੇਗੀ. Respect yourself, right? And create these rituals which pull you out of a negative state of mind. So yeah, that's my answer to that. That's really inspirational and that's really practical, I would say. सबका अपना me time ਹੁੰਦਾ है, सबका अपना एक me time ਹੁੰਦਾ है. For example, मेरा me time यही है कि मैं आजकल तो वैसे सबका me time Instagram, Facebook रह गया. पर मेरा me time यही ਹੁੰਦਾ है कि मैं सवेरे साइकिलिंग पे जावां, फिर मैं बुक्स पढ़ा, थोड़ा अपने बारे सोचा कि मैं लाइफ की कर रही हाँ, मैनू लाइफ च करना की है, कि मेरे गोल अलाइन ने, कि मेरी एक्टिविटीज अलाइन ने. सो ऑफ कोर्स ये रिचुअल्स होने लाइफ बहुत जरूरी है, अदरवाइज देयर इज नो पॉइंट ऑफ having that balance of emotions in your life. So very rightly said. My next question is, how do you make sure that you're not giving false hopes while motivating and coaching people? क्योंकि ਜਦੋਂ ਬੰਦਾ डिप्रेशन या उस negative state of mind ਹੁੰਦਾ ਹੈ, ਤਾਂ ਉਹਦੇ ਮਨ 'ਚ ਇਹੀ ਹੁੰਦਾ ਹੈ ਕਿ ਤੂੰ ਤਾਂ ਨਾ ਹੀ ਬੋਲ, ਤੇਰਾ ਪਤਾ ਹੈ ਮੈਨੂੰ ਤੂੰ ਕੀ ਬੋਲੇਗਾ, ਜਾਂ ਮੈਨੂੰ ਵੀ ਪਤਾ ਹੈ ਕਿ ਇੱਦਾਂ ਕਰਨਾ ਹੈ ਪਰ ਇੱਦਾਂ ਹੋ ਨਹੀਂ ਸਕਦਾ, ਜਾਂ ਇਹ ਕੁਝ ਤੂੰ ਮੈਨੂੰ ਝੂਠੀਆਂ ਉਮੀਦਾਂ ਨਾ ਦੇ, ਇਹ ਸਭ ਕੁਝ. ਤਾਂ ਇੱਦਾਂ ਦੇ ਸਟੇਟਮੈਂਟਸ ਨੂੰ ਕਿਵੇਂ ਆਪਾਂ ਉਹ ਕਰਦੇ ਹਾਂ, ਕੰਬੈਟ ਕਰਦੇ ਹਾਂ? False hope, huh? That's your question. So my question to you is, what is true hope? True hope is something that is very practical, that can be achieved in near future. मैं खुद भी कंटेंट राइटर हाँ, ते मैं कुछ कोट्स आप भी लिखती रहती हूँ, ता एक्सपीरियंसेस एंड ऑल दैट स्टफ. तो एक बार मैंने भी एक कोट लिखा था, दैट होप सेंसिबली. तो एक होप, जो उम्मीद हम कहते हैं कि लाइफ में हमेशा रहनी चाहिए, पर वो उम्मीद भी एक सेंसिबल
सिचुएशन को ध्यान में रखते हुए रहनी चाहिए, ये नहीं कि कल को मेरी सो आप कह रहे हैं, जी सो इन अदर वर्ड्स आप कह रहे हैं कि मैं उम्मीद का जाम भी पीऊंगी बट सेंसिबली पीऊंगी, yes कि something मदहोश that ना is हो very जाऊं। practical and approachable. अगर मैं उस हम्म अगर मैं पायलट बनने की उम्मीद रखती हूँ एंड आई नो दैट हम्म दैट इज नॉट इवन इन माय थॉट, दैट इज नॉट इवन इन माय गोल्स और नॉट इवन इन माय हम्म एक्टिविटीज, तो एट सम पॉइंट क्योंकि मैं पायलट नहीं बनी तो मैं आई फील डिसअपॉइंटेड एंड सैडेड, तो मैं वैसी हम्म उम्मीद ही क्यों रख रही हूँ जिसमें मेरे थॉट्स और वो सब कुछ लाइन नहीं है और जो अ, प्रैक्टिकली पॉसिबल नहीं मैं थोड़ा ਜਿਹਾ डिसएग्री करांगा ਤੁਹਾਡੇ ਨਾਲ ਇੱਥੇ ਉਹ ਇਹ ਹੈ ਕਿ है. ਉਮੀਦ ਦੀਆਂ ਬਾਉਂਡਰੀਜ਼ ਨਾ ਰੱਖੋ, ओके. ख्वाबां ਦੀਆਂ ਬਾਉਂਡਰੀਜ਼ ਨਾ ਰੱਖੋ, ਡ੍ਰੀਮਸ ਦੀਆਂ ਬਾਉਂਡਰੀਜ਼ ਨਾ ਰੱਖੋ। ਕਿਉਂਕਿ ਇਹ ਤੇ ਇੱਕ ਇਦਾਂ ਦਾ ਏਰੀਆ ਜਿੱਥੇ ਦ ਮਾਈਂਡ ਕੈਨ ਰੀਅਲੀ ਫਲਾਈ, ਜਿੱਥੇ ਅਸੀਂ ਦੂਰ ਜਾ ਸਕਦੇ ਹਾਂ, ਅਸੀਂ ਜੋ ਬੰਨਾ ਚਾਹੁੰਦੇ ਹਾਂ ਉਹਦੇ ਬਾਰੇ ਸੋਚ ਸਕਦੇ ਹਾਂ। ਕੱਲ ਨੂੰ ਕੀ ਹੋਣਾ ਵੀ ਡੋਂਟ ਨੋ, ਕਿਸੇ ਨੂੰ ਨਹੀਂ ਪਤਾ Yes. ਹੋਏਗਾ ਕਿ ਨਹੀਂ ਹੋਏਗਾ। ਜੇ ਟਰੂ ਹੋਪ ਦੀ ਗੱਲ ਕਰੀਏ, ਤੁਸੀਂ ਕਿਹਾ ਫਾਲਸ ਹੋਪ ਨਹੀਂ ਦੇਣੀ ਚਾਹੀਦੀ, ਤੇ ਟਰੂ ਹੋਪ ਦੀ ਗੱਲ ਕਰੀਏ, ਜੇ ਟਰੂ ਹੋਪ ਹੋਏ ਤੇ ਫਿਰ ਤੇ ਸਾਰੇ ਉਹ ਚੀਜ਼ ਕਰ ਲੈਣ, ਰਾਈਟ। ਹੁਣ ਮੰਨ ਲਓ ਕੋਈ ਪਰਸਨ, ਮੰਨ ਲਓ ਮੈਂ ਜਿਮ 'ਚ ਟ੍ਰੇਨਰ ਹਾਂ ਤੇ ਮੇਰੇ ਕੋਲ ਕੋਈ ਪਰਸਨ ਆਇਆ ਜਿਹਨੇ 30 kgs ਵੇਟ ਲੂਜ਼ ਕਰਨਾ, ਰਾਈਟ। ਜਦ ਮੈਂ ਟਰੂ ਹੋਪ ਦਿੰਦਾ, ਤੇ ਟਰੂ ਹੋਪ ਦਾ ਮਤਲਬ ਇਹ ਹੋਇਆ ਕਿ ਬਈ ਤੁਸੀਂ ਇੰਨੇ ਦਿਨ ਆਓ ਆ ਕਰੋ ਤੇ ਮੈਂ ਗਾਰੰਟੀ ਦਿੰਦਾ ਤੁਹਾਡੇ 30 kgs ਵੇਟ ਲੂਜ਼ ਹੋ ਜਾਣਗੇ। But even that is not true, because it's dependent upon so many other things. So Right. my point here is this. My point here, I'll come to the point. My point here is this. Hope is hope. Hope is this beautiful thing. ਜਿੱਦਾਂ ਖੁਆਬ ਹੈ, ਹੁਣ ਕਹਿੰਦੇ ਨਾ ਵੀ ਖੁਆਬ ਤੇ ਮੇਰੇ ਵੱਸ ਤੋਂ ਬਾਹਰ ਹੈ। ਮੈਂ ਰਾਤੀ ਸੁੱਤਾ, ਮੈਨੂੰ ਸੁਪਨਾ ਆਇਆ, ਤੇ ਹੁਣ ਮੈਂ ਸੁਪਨੇ ਨੂੰ ਵੀ ਕੰਟਰੋਲ ਕਰਾਂ ਤੇ ਫਿਰ ਮੈਂ ਜ਼ਿੰਦਗੀ ਅੱਛੇ ਢੰਗ ਨਾਲ ਨਹੀਂ ਜੀ ਰਿਹਾ। ਸੁਪਨਾ ਤੇ ਸੁਪਨਾ, ਠੀਕ ਹੈ ਜੀ। ਉਹ ਮੇਰੇ ਕੋਲ ਆਇਆ ਤੇ ਮੈਨੂੰ ਇੱਕ ਪਾਰਟ ਹੈ ਮੇਰੀ ਹੋਂਦ ਦਾ, ਮੇਰੀ ਐਗਜ਼ਿਸਟੈਂਸ ਦਾ, ਮੇਰੀ ਰਿਐਲਿਟੀ ਦਾ। ਇਟਸ ਐਂਡ ਆਈ ਸ਼ੁਡ ਨਾਟ ਡਰਾ ਐਨੀ ਬਾਉਂਡਰੀਜ਼ ਦੇਅਰ। ਆਈ ਸ਼ੁਡ ਲੈਟ ਮਾਈ ਮਾਈਂਡ ਫਰੀ, ਐਂਡ ਹੇਅਰਸ ਵਾਈ। ਇਫ ਯੂ ਵਿਲ ਥਿੰਕ ਬਿਗ, ਇਹ ਜ਼ਰੂਰੀ ਨਹੀਂ ਕਿ ਤੁਸੀਂ ਉਸ ਚੀਜ਼ ਨੂੰ ਅਚੀਵ ਕਰ ਪਾਓਗੇ। ਹੋ ਸਕਦਾ ਕਰ ਪਾਓ, ਹੋ ਸਕਦਾ ਨਹੀਂ ਕਰ ਪਾਓ, ਪਰ ਦ ਪ੍ਰੋਸੈਸ ਆਫ ਥਿੰਕਿੰਗ ਬਿਗ ਇਨ ਇਟਸੈਲਫ ਤੁਹਾਨੂੰ ਬਹੁਤ ਸਟ੍ਰੈਚ ਕਰ ਦਿੰਦਾ। Right. So I don't know who said this, but if you think of landing at the moon and if you don't make it, at least you land among the stars, right? And I think it was Michelangelo who said most people are frustrated in life not because they aim too high, but they aim too low and they achieve it. So here's the challenge with aiming low. You've aimed low and you achieve it, and now what? But if you got to think, so keep thinking big, and that's the one liberty that you have. ਤੁਸੀਂ ਕਿੱਥੇ ਤੁਹਾਡਾ ਜਨਮ ਹੋਇਆ, ਕਿਹੜੇ ਸਰਕਮਸਟੈਂਸਸ 'ਚ ਹੋਇਆ, ਤੁਹਾਡੇ ਮਾਪਿਓ ਕੋਲ ਕੀ ਰਿਸੋਰਸਿਸ ਸੀਗੇ, ਕੀ ਨਹੀਂ ਸੀ, ਤੁਸੀਂ ਕਿਸ ਸਕੂਲ 'ਚ ਗਏ, ਆਲ ਆਫ ਦੀਜ਼ ਐਕਸਟਰਨਲ ਥਿੰਗਸ, ਇਹ ਤੁਹਾਡੇ ਕੰਟਰੋਲ 'ਚ ਨਹੀਂ ਹੈ। ਬਟ ਕੱਲ੍ਹ ਇੱਕ ਬੈਟਰ ਸੁਪਨਾ ਦੇਖਣਾ, ਇੱਕ ਹੋਪ ਰੱਖਣਾ, ਇਹ ਤੁਹਾਡੇ ਵੈਰੀ ਮਚ ਵਿਦਿਨ ਯੋਰ ਰੀਚ ਹੈ। ਹਾਂ, ਹੋਪ ਤੋਂ ਸ਼ੁਰੂਆਤ ਹੁੰਦੀ ਹੈ, ਹੋਪ ਤੋਂ ਬਿਗਨਿੰਗ ਹੁੰਦੀ ਹੈ, ਇੱਕ ਆਸ਼ਾ ਉਮੀਦ ਜਾਗਦੀ ਹੈ ਇਨਸਾਨ ਦੇ ਅੰਦਰ। ਉਸ ਤੋਂ ਬਾਅਦ ਤੁਹਾਡੀ ਮਿਹਨਤ ਹੈ। ਅਤੇ ਸਾਡੇ ਅੱਗੇ ਕਿੰਨੇ ਵੱਡੇ ਵੱਡੇ ਐਗਜ਼ਾਮਪਲਸ ਆ ਇਸ ਟਾਈਮ। ਇਸ ਮੁਲਕ ਦੇ ਪ੍ਰਧਾਨ ਮੰਤਰੀ ਜਿਹੜੇ, ਜੋ ਕਦੀ ਬਚਪਨ 'ਚ ਰੇਲਵੇ ਸਟੇਸ਼ਨ 'ਤੇ ਚਾਹ ਵੇਚਦੇ ਹੁੰਦੇ ਸੀਗੇ, ਅਤੇ ਉਹ ਸਾਡੇ ਸਾਹਮਣੇ ਇੱਕ ਇੰਨੀ ਵੱਡੀ ਐਗਜ਼ਾਮਪਲ ਨੇ। ਹੋਰ ਕਿੰਨੇ ਐਗਜ਼ਾਮਪਲਸ ਨੇ। ਇਸਰੋ ਦੇ ਚੇਅਰਮੈਨ ਡਾਕਟਰ ਕੇ ਸਿਵਨ, ਬੜੇ ਸਾਦੇ ਜਿਹੇ ਗਵਰਨਮੈਂਟ ਸਕੂਲ ਟੀਚਰਸ, ਨਹੀਂ ਸੌਰੀ, ਉਹਨਾਂ ਦਾ ਫਾਦਰ ਫਾਰਮਰ ਸੀਗਾ, ਤਾਮਿਲਨਾਡੂ 'ਚ ਫਾਰਮਰ ਸੀਗਾ, ਸਮਾਲ ਫਾਰਮਰ, ਅਤੇ ਕੇ ਸਿਵਨ ਅੱਜ ਇਸਰੋ ਦੇ ਚੇਅਰਮੈਨ ਨੇ। ਹੋਰ ਕਿੰਨੇ ਐਗਜ਼ਾਮਪਲਸ ਨੇ ਸਾਡੇ ਕੋਲ, ਹਜ਼ਾਰਾਂ ਦੀ ਤਾਦਾਦ 'ਚ ਐਗਜ਼ਾਮਪਲਸ ਨੇ। ਸੋ ਹੋਪ ਟਰੂ ਜਾਂ ਫਾਲਸ ਉਦੋਂ ਹੀ ਬਣਦੀ ਹੈ, ਮੈਂ ਮੰਨਦਾ, ਜੇ ਅਸੀਂ ਹੋਪ ਨੂੰ ਐਕਸ਼ਨ ਨਾਲ ਮੈਚ ਕਰਦੇ ਹਾਂ, ਤਾਂ ਫਿਰ ਹੋਪ ਕਦੇ ਵੀ ਫਾਲਸ ਹੋਪ ਨਹੀਂ। ਅਤੇ ਜੇ ਅਸੀਂ ਇਕੱਲੇ ਹੋਪ ਦੀ ਦੁਨੀਆ 'ਚ ਹੀ ਤੁਰੇ ਫਿਰਦੇ ਹਾਂ, ਫਿਰ ਖਤਰਾ ਹੈ ਕਿ ਤੁਸੀਂ ਨਿਰਾਸ਼ਾ ਨਾਲ ਘਿਰ ਜਾਓਗੇ, ਕਿਉਂਕਿ ਯੂ ਹੈਵ ਟੂ ਮੈਚ ਯੋਰ ਐਕਸ਼ਨਸ ਟੂ ਅਲਾਈਨ ਵਿਦ ਯੋਰ ਡਰੀਮਸ, ਐਂਡ ਯੂ ਹੈਵ ਟੂ ਬੀ ਪੇਸ਼ੈਂਟ। ਜਿਸ ਚੀਜ਼ ਦੀ ਤੁਹਾਨੂੰ ਆਸ਼ਾ ਉਮੀਦ ਹੈ, ਉਹ ਹੋ ਸਕਦਾ ਅੱਜ ਨਾ ਮਿਲੇ, ਕੱਲ੍ਹ ਨਾ ਮਿਲੇ, 10 ਸਾਲ ਬਾਅਦ ਮਿਲੇ, 20 ਸਾਲ ਬਾਅਦ ਮਿਲੇ, ਪਰ ਤੁਹਾਡੇ 'ਚ ਪਰਸਿਸਟੈਂਸ ਹੋਣੀ ਚਾਹੀਦੀ ਹੈ, ਤੁਹਾਡੇ 'ਚ ਮਤਲਬ ਲਗਨ ਹੋਣੀ ਚਾਹੀਦੀ ਹੈ। ਉਹ ਚੀਜ਼ ਦਾ ਸ਼੍ਰੀਮਦ ਭਗਵਦ ਗੀਤਾ ਜਿੱਦਾਂ ਲਿਖਿਆ ਕਿ ਫਲ ਦੀ ਇੱਛਾ ਨਹੀਂ ਹੋਣੀ ਚਾਹੀਦੀ ਸਿਰਫ, ਕਿ ਮੈਨੂੰ ਕੀ ਮਿਲਣਾ ਇਹਦੇ 'ਚੋਂ, ਮੈਨੂੰ ਕੀ ਮਿਲਣਾ, ਕਦੋਂ ਮਿਲਣਾ। ਕਰਮ 'ਤੇ ਫੋਕਸ ਹੋਣਾ ਚਾਹੀਦਾ, ਅਤੇ ਕਰਮ ਯੋਗੀ ਇਹੀ ਹੈ। ਜੇ ਅਸੀਂ ਸਿੱਖ ਫਿਲਾਸਫੀ ਵੱਲ ਦੇਖ ਲਈਏ, ਤੇ 3 ਜਿਹੜੇ ਸਿਧਾਂਤ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰਨਾ ਕੀ ਹੈ? ਮਿਹਨਤ ਕਰਨਾ। ਕਿਰਤ ਕਰੋ, ਨਾਮ ਜਪੋ, ਮੈਡੀਟੇਟ ਔਨ ਦ ਲਾਰਡਸ ਨੇਮ, ਅਤੇ ਵੰਡ ਛਕੋ, ਐਂਡ ਦੈਨ ਸ਼ੇਅਰ ਯੋਰ ਵੈਲਥ
whether it is material wealth, whether it is your knowledge, share it with the other people across the world, right? So long story short, ਮੈਂ ਇੱਥੇ ਫਿਨਿਸ਼ ਕਰਾਂਗਾ ਇਸ ਕੁਐਸਚਨ ਦੇ ਆਨਸਰ ਨੂੰ। ਇੱਕ ਸਿਧਾਂਤ ਆ ਜਿਹਦੇ 'ਚ ਮੈਂ ਬਿਲੀਵ ਕਰਦਾ ਵਰਿੰਦਾ ਜੀ, ਉਹਨੂੰ ਮੈਂ ਕਹਿੰਦਾ ਦ ਲਾਅ ऑफ पेइंग द प्राइस, यानी दाम चुकाना पड़ता है, हर चीज़ का दाम चुकाना पड़ता है। अच्छी ज़िंदगी जीनी है, दाम चुकाना पड़ता है। अच्छी सेहत चाहिए, दाम चुकाना पड़ता है। अच्छे फाइनेंसिस चाहिए, दाम चुकाना पड़ता है, राइट? सो लाइफ 'ਚ कुछ फ्री नहीं है। ਜਦੋਂ ਅਸੀਂ ਆਪਣੀ ਹੋਪ ਐਂਡ ਐਸਪੀਰੇਸ਼ਨਸ ਨੂੰ ਆਪਣੇ ਐਕਸ਼ਨਸ ਦੇ ਨਾਲ ਬੈਕਅਪ ਕਰਦੇ ਹਾਂ, we are on the right track. And if you stay on that track long enough, you are destined to do great things. You are destined to do great things. Definitely, very rightly said. In fact, now मेरी अपनी सोच बदल गई है ਹੁਣ hope ਨੂੰ लेके. Now, since we are talking about hope, our actions, and our goals. Now, ਸਾਰੇ ਲੋਕਾਂ ਦਾ ਸਕਸੈਸ ਨੂੰ ਮੈਜ਼ਰ ਕਰਨੇ ਦੇ ਮੈਟ੍ਰਿਕਸ ਅਲੱਗ ਹੁੰਦੇ ਨੇ। ਤੁਹਾਡੇ ਕੀ ਨੇ? ਚੇਂਜ ਹੁੰਦੇ ਰਹਿੰਦੇ, ਚੇਂਜ ਹੋਣੇ ਵੀ ਚਾਹੀਦੇ ਆ। ਆਈ ਥਿੰਕ ਕਾਮਯਾਬੀ ਕੀ ਹੈ, ਬੰਦੇ ਦੀ ਡੈਫੀਨੇਸ਼ਨ 20s 'ਚ ਕੁਛ ਹੋਰ ਹੁੰਦੀ ਹੈ, 25 ਤੱਕ ਜਾ ਕੇ ਕੁਛ ਹੋਰ ਹੁੰਦੀ ਹੈ, 30 ਤੱਕ ਕੁਛ ਹੋਰ ਹੁੰਦੀ ਹੈ, ਐਂਡ ਚੇਂਜ ਹੋਣੀ ਵੀ ਚਾਹੀਦੀ ਹੈ। ਹਾਂਜੀ, ਦਿਨ ਦੇ ਵੀ ਆਪਣੇ ਸਕਸੈਸ ਪੁਆਇੰਟਸ ਹੁੰਦੇ ਨੇ। ਯਾ ਦਿਨ ਦੇ ਵੀ ਹੁੰਦੇ ਨੇ, ਦਿਨ ਦੇ ਵੀ ਹੁੰਦੇ ਆ। ਕਿਸੇ ਦਿਨ ਤੁਹਾਨੂੰ ਹੁੰਦਾ ਯਾਰ ਬਸ ਅੱਜ ਦਾ ਦਿਨ ਨਿਕਲ ਜਾਏ, ਹੈ ਨਾ, ਇਹੀ ਕਾਮਯਾਬੀ, ਅੱਜ ਦਾ ਦਿਨ ਬਸ ਨਿਕਲ ਜਾਏ, ਜਿੱਦਾਂ ਇੱਦਾਂ। ਕਈ ਇੱਦਾਂ ਦੇ ਦਿਨ ਵੀ ਹੁੰਦੇ ਆ ਅਤੇ ਕਈ ਦਿਨ ਅੱਛੇ ਵੀ ਹੁੰਦੇ ਨੇ। ਬਟ ਮੋਰ ਔਰ ਲੈਸ ਯੈਸ, ਆਈ ਥਿੰਕ ਜਿਹੜਾ ਇਹ ਦ ਡੈਫੀਨੇਸ਼ਨ ਆਫ ਸਕਸੈਸ, ਇਟ ਚੇਂਜਸ ਵਿਦ ਏਜ, ਇਟ ਚੇਂਜਸ ਵਿਦ ਯਰ ਸਰਕਮਸਟਾਂਸਿਸ। ਤੁਹਾਡੀ ਪ੍ਰਾਇਰਟੀਜ਼ ਨਾਲ ਚੇਂਜ ਹੁੰਦੀ ਹੈ। ਮੁਹੰਮਦ ਅਲੀ ਬੜੇ ਫੇਮਸ ਬਾਕਸਰ ਸੀਗੇ, ਉਹਨਾਂ ਦੀ ਕਹਾਵਤ ਹੈ ਇੱਕ, ਉਹਨਾਂ ਨੇ ਕਿਹਾ ਸੀ, ਇਫ ਅ ਮੈਨ ਲੁਕਸ ਐਟ ਦ ਵਰਲਡ ਦ ਸੇਮ ਵੇ ਐਟ 50 the way he did at 20, then he has wasted 30 years of his life. ਜੇ ਇੱਕ ਇਨਸਾਨ ਜ਼ਿੰਦਗੀ ਨੂੰ ਅੱਜ ਵੀ ਉਸ ਨਜ਼ਰੀਏ ਤੋਂ ਦੇਖਦਾ ਹੈ 50 ਸਾਲ ਦੀ ਉਮਰ 'ਚ, ਜੋ ਉਹ 20 ਸਾਲ ਦੀ ਉਮਰ 'ਚ ਦੇਖਦਾ ਸੀ, ਫਿਰ ਉਹ ਇਵੋਲਵ ਨਹੀਂ ਹੋਇਆ, ਫਿਰ ਉਹਨੇ ਆਪਣੇ ਲਾਈਫ ਦੇ 30 ਸਾਲ ਗੁਆ ਦਿੱਤੇ। ਦੈਟ ਮੀਨਸ ਕਿ ਵਿਦ ਲਾਈਫ ਤੁਹਾਡੀਆਂ ਪ੍ਰਾਇਰਟੀਜ਼ ਚੇਂਜ ਹੁੰਦੀਆਂ। ਸੋ ਨਥਿੰਗ ਰੋਂਗ ਵਿਦ ਹੈਵਿੰਗ ਮਨੀ, ਸਕਸੈਸ, ਅਚੀਵਮੈਂਟ, ਆਲ ਦੋਜ਼ ਥਿੰਗਸ ਐਜ਼ ਯਰ ਪ੍ਰਾਇਰਟੀਜ਼ ਵੈਨ ਯੂ ਆਰ ਇਨ 20s ਔਰ ਫॉर ਦ ਰੈਸਟ ਆਫ ਯੋਰ ਲਾਈਫ ਫॉर ਦੈਟ ਮੈਟਰ। ਤੁਸੀਂ ਸਵਾਲ ਪੁੱਛਿਆ ਕਿ ਮੇਰੀਆਂ ਟੌਪ ਪ੍ਰਾਇਰਟੀਜ਼ ਕੀ ਨੇ। ਮੇਰੀ ਸਭ ਤੋਂ ਪਹਿਲੀ ਜਿਹੜੀ ਟੌਪ ਪ੍ਰਾਇਰਟੀ ਉਹ ਇਹ ਹੈ ਕਿ ਸਰਵਿਸ ਐਂਡ ਕੰਟਰੀਬਿਊਸ਼ਨ, ਦੈਟ ਇਜ਼ ਮਾਈ ਟੌਪ ਪ੍ਰਾਇਓਰਿਟੀ, ਦੈਟ ਇਜ਼ ਮਾਈ ਮੇਜਰ ਆਫ ਸਕਸੈਸ। ਕੀ ਮੇਰੀ ਐਗਜ਼ਿਸਟੈਂਸ ਨਾਲ ਕਿਸੇ ਹੋਰ ਦੀ ਐਗਜ਼ਿਸਟੈਂਸ ਸੌਖੀ ਹੋ ਰਹੀ ਹੈ? ਕਿਸੇ ਵੀ ਢੰਗ ਨਾਲ, ਕਿਸੇ ਵੀ ਢੰਗ ਨਾਲ। ਚਾਹੇ ਉਹ 4 ਬੂਟੇ ਨੇ ਜਿਹੜੇ ਲਾਏ ਨੇ, ਚਾਹੇ ਉਹ 2 ਪੰਛੀਆਂ ਨੂੰ ਖਾਣਾ ਖਵਾਇਆ, 2 ਲੋਕਾਂ ਨੂੰ ਕੁਛ ਖਵਾਇਆ, 4 ਲੋਕਾਂ ਨਾਲ ਕੁਛ ਵਿਚਾਰ ਸਾਂਝੇ ਕੀਤੇ, ਇਹਦੇ ਵੋਲਿਊਮ ਇੰਨੀ ਮੈਟਰ ਨਹੀਂ ਕਰਦੀ। ਬਟ ਕੀ ਮੇਰੀ ਐਗਜ਼ਿਸਟੈਂਸ ਕਿਸੇ ਹੋਰ ਦੇ ਐਗਜ਼ਿਸਟੈਂਸ ਨੂੰ ਈਜ਼ੀ ਕਰ ਰਹੀ ਹੈ? ਮੇਰਾ ਸਭ ਤੋਂ ਪਹਿਲਾ ਤਰਾਜ਼ੂ ਇਹ ਹੈ। ਜੇ ਕਰ ਰਹੀ ਹੈ, ਦੈਟ ਮੀਨਸ ਆਮ ਹੇਅਰ ਨਾਟ ਜਸਟ ਟੂ ਟੇਕ, ਆਮ ਹੇਅਰ ਟੂ ਗਿਵ। ਦੁਨੀਆ ਨੂੰ ਲਿਫਟਰਸ ਅਤੇ ਲੀਨਰਸ ਵਿੱਚ ਡਿਵਾਈਡ ਕੀਤਾ ਜਾਂਦਾ। ਇੱਕ ਸਾਊਥ ਅਫਰੀਕਨ ਪੋਇਟ ਸੀਗੀ ਐਲਾ ਵੀਲਰ ਵਿਲਕੌਕਸ, ਉਹਨਾਂ ਦੀ ਪੋਇਮ ਵੀ ਅਸੀਂ ਰਿਕਾਰਡ ਵੀ ਕੀਤੀ ਸੀ, ਲਿਫਟਰਸ ਐਂਡ ਲੀਨਰਸ। ਅਤੇ ਮੈਂ ਖੁਦ ਨੂੰ ਲਿਫਟਰ ਮੰਨਦਾ। ਇਹ ਜ਼ਿੰਮੇਵਾਰੀ ਮੈਂ ਆਪਣੇ ਆਪ, ਇਹ ਕੌਂਟਰੈਕਟ ਮੈਂ ਆਪਣੇ ਆਪ ਨਾਲ ਸਾਈਨ ਕੀਤਾ ਕਿ ਮੈਂ ਇੱਕ ਲਿਫਟਰ ਹਾਂ, ਮੈਂ ਲੀਨਰ ਨਹੀਂ ਬਣਨਾ। ਕਿਉਂਕਿ ਲੀਨਰ ਬਹੁਤ ਨੇ ਦੁਨੀਆ 'ਚ, ਕਈਆਂ ਨੂੰ ਹੈਲਪ ਚਾਹੀਦੀ ਹੈ। ਅਤੇ ਅਸੀਂ ਜੇ 100 ਪਿੱਛੇ ਇੱਕ ਬੰਦਾ ਵੀ ਲਿਫਟਰ ਬਣੇ ਤਾਂ ਬਹੁਤ ਹੈ, ਸੋਸਾਇਟੀ ਦਾ ਬਹੁਤ ਸੁਧਾਰ ਹੋ ਸਕਦਾ। ਸੋ ਮੇਰਾ ਸਭ ਤੋਂ ਪਹਿਲਾ ਤਰਾਜ਼ੂ ਕਾਮਯਾਬੀ ਦਾ ਉਹ ਇਹ ਹੈ ਕਿ ਮੇਰੀ ਐਗਜ਼ਿਸਟੈਂਸ ਨਾਲ ਕਿਸੇ ਹੋਰ ਦੀ ਜ਼ਿੰਦਗੀ ਸੌਖੀ ਹੋ ਰਹੀ ਹੈ। ਜੇ ਹੈ ਤਾਂ ਮੈਂ ਕਾਮਯਾਬ ਹਾਂ। ਦੂਸਰਾ, ਪੀਸ ਆਫ ਮਾਈਂਡ, ਬੜੀ ਇੰਪੋਰਟੈਂਟ ਚੀਜ਼ ਹੈ। ਸ਼ੁਕਰਗੁਜ਼ਾਰੀ, ਇਹ ਬੜੀ ਇੰਪੋਰਟੈਂਟ ਚੀਜ਼ ਹੈ। ਬਾਕੀ ਜੀ ਗ੍ਰੈਟੀਟਿਊਡ, ਅਚੀਵਮੈਂਟ ਟੂ ਦੀ ਐਕਸਟੈਂਟ ਕਿ ਮੈਂ ਆਪਣੇ ਵੈਲਿਊਜ਼ ਦੇ ਅਗੇਂਸਟ ਜਾ ਕੇ ਨਾ ਅਚੀਵਮੈਂਟ ਕਰਾਂ। ਜੋ ਅਚੀਵਮੈਂਟਸ ਹੋਣ ਉਹ ਮੇਰੀ ਵੈਲਿਊਜ਼ ਦੀ ਹਾਰਮਨੀ ਦੇ ਵਿੱਚ ਹੋਣ, ਅਤੇ ਉਹਦੇ ਨਾਲ ਆਈ ਕੈਨ ਲੀਡ ਅ ਡੀਸੈਂਟ ਕੰਫਰਟੇਬਲ ਲਾਈਫ ਫॉर ਮਾਈ ਸੈਲਫ ਐਂਡ ਫॉर ਮਾਈ ਫੈਮਿਲੀ ਐਂਡ ਗਿਵ ਬੈਕ ਟੂ ਦ ਕਮਿਊਨਿਟੀ। But whatever achievements I make, they should be in harmony with my values. So these are my top priorities. And I think one very good way to check it is कि 5 years from now, if you look back at your life, will you be satisfied with the way you led it or not? ਅੱਜ ਤੋਂ 5 ਸਾਲ ਬਾਅਦ ਤੁਸੀਂ ਜੇ ਆਪਣੀ ਜ਼ਿੰਦਗੀ ਨੂੰ ਮੁੜ ਨਜ਼ਰ ਮਾਰਦੇ ਹੋ ਤਾਂ ਕੀ ਤੁਸੀਂ ਖੁਸ਼ ਹੋਵੋਗੇ ਕਿ ਜਿੱਦਾਂ ਮੈਂ ਆਪਣੇ ਉਹ ਟਾਈਮ ਸਪੈਂਡ ਕੀਤਾ ਉਹ ਸਹੀ ਸੀਗਾ ਕਿ ਨਹੀਂ? ਅਤੇ ਜੇ ਨਹੀਂ ਤਾਂ ਮੈਨੂੰ ਕੀ ਚੇਂਜਸ ਕਰਨੀਆਂ? ਇਹ ਨੇ ਬੜਾ ਸਹੀ ਕਿਹਾ ਹੈ ਕਿ ਜ਼ਿੰਦਗੀ ਦਾ ਪਹੀਆ ਜਿਹੜਾ ਹੈ ਉਹ ਬਦਲਾਅ ਕੀ ਹੈ। ਜੇ ਤੁਸੀਂ ਇੱਕ ਹੀ ਸੋਚ, ਇੱਕ ਹੀ ਨਜ਼ਰੀਏ ਦੇ ਨਾਲ ਚਲੋਗੇ ਤਾਂ ਰਹਿ ਜਾਓਗੇ ਪਿੱਛੇ। ਜੇ ਤੁਸੀਂ ਲਿਫਟਰ ਤੇ ਲੀਨਰਸ ਦਾ ਮੇਜਰ ਡਿਫਰੈਂਸ ਇਹੀ ਹੁੰਦਾ ਹੈ। ਲੀਨਰਸ ਜ਼ਿਆਦਾਤਰ ਇੱਕ ਹੀ ਨਜ਼ਰੀਏ ਤੇ ਚੱਲਦੇ ਨੇ ਤੇ ਲਿਫਟਰਸ ਬਦਲਾਵ ਨੂੰ ਲੈ ਕੇ ਚੱਲਦੇ ਨੇ ਤੇ ਨਾਲ ਲੋਕਾਂ ਨੂੰ ਆਪਣੇ ਉਸੀ ਮੂਵਮੈਂਟ ਦੇ ਵਿੱਚ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ ਨੇ।
ਐਬਸੋਲੂਟਲੀ ਮੈਨੂੰ ਕੁਝ ਪੰਕਤੀਆਂ ਯਾਦ ਆਈਆਂ ਪੰਜਾਬੀ ਦੇ ਇੱਕ ਕਵੀ ਨੇ ਦੀਪਕ ਜਤੋਈ ਜੀ ਦੀਆਂ, ਉਹਨਾਂ ਦੀ ਕਵਿਤਾ ਹੈ ਰਾਈਆ ਤੂੰ ਰੁਕਣਾ, ਤੇ ਜੋ ਦਰਸ਼ਕ ਇੰਟਰਸਟਿਡ ਹੋਣ, ਅਸੀਂ ਪੂਰੀ ਵੀ ਰਿਕਾਰਡ ਕੀਤੀ ਸੀ ਪਰ ਕੁਝ ਉਹਦੀਆਂ ਮੈਂ ਪੰਕਤੀਆਂ ਮੈਂ ਸ਼ੇਅਰ ਕਰਨ ਲੱਗਾ। ਉਹ ਸਾਡੇ ਚੈਨਲ 'ਤੇ ਪੂਰੀ ਪੋਇਮ ਵੀ ਹੈਗੀ ਹੈ। ਉਹ ਤੁਰਦੇ ਰਹਿਣ ਦੇ ਉੱਤੇ, ਜਿੱਦਾਂ ਤੁਸੀਂ ਮੈਂਸ਼ਨ ਕੀਤੀ ਕਿ ਮੂਵਮੈਂਟ ਇਜ਼ ਲਾਈਫ, ਤੋਂ ਇਹਦਾ ਟਾਈਟਲ ਹੈਗਾ ਰਾਈਆ ਤੂੰ ਰੁਕਣਾ। ਰਾਈਆ ਤੂੰ ਰੁਕਣਾ ਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਰਾਈਆ ਤੂੰ ਰੁਕਣਾ ਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਸੂਰਜ, ਇਹ ਚੰਦਾ, ਇਹ ਹਵਾ ਤੇ ਸਿਤਾਰੇ ਸਦਾ ਚੱਲਦੇ ਰਹਿੰਦੇ ਨੇ, ਕਦੀ ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਾਨਣੀ ਬਣਾ ਕੇ, ਪਹਾੜਾਂ ਦੀ ਛਾਤੀ ਨੂੰ ਛਾਨਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਰਾਈਆ ਤੋਂ ਰੁਕਣਾ ਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। Very, very inspirational, very deep when you think about it. Okay, I am feeling so refreshed, so positive. I don't know why, but yes, I got to learn a lot during this conversation. Thank you so very much for being here today, for interacting with me today, and I hope our viewers too enjoyed this conversation. And I would request the viewers to drop in their questions in comment section if they have any. Simar would love to answer them live there. Sure. So yeah, thanks a lot. Thank you. And we look forward to having your presence in our events and programs going forward. I would love to contribute in any way that I can. And once again, congratulations to you, the team, the founders, and the vision behind this initiative of bringing the community together and sharing and exchanging of ideas and knowledge. Thank you so much. This would not have been possible without the support of people like you. So, of course, thanks to you and the people who are there to support us in this initiative. Thank you so much, Verna. Take care. Bye-bye.